साजन लोको प्रेजेंट माता मैनू तार गीत सादी भगती पहनन दा कपच तेरा आदि शगती रहे मेरी सुनती तू साडे द्वार जा ज्वाला मोगी बजाए रे हमारे जा करन सरोत बैठे मोर कंठिया दी जी सहा वे चोलना सारे सच कोर मोर द्वारे बोलना जी जावा कारे जाया ज्वाला मुखी बया है रे हमारे जाया मुझार बड़ी सजे नौ बजाए नागड़ दे करके बजे नौ बजाए कैसी मिठी आवाज पारी भी कनारे जाए ज्वाला मुखी बजा है रे हमारे जाए से पहले आउंदी योग माया तू आउंदी योग माया तू बारमा बिशन शंकर बनाया तू तारक तुम्हारी संसार सारे जाए ज्वाला मुखी बजा है रे हमारे जाए केसरी तुम्हारा गला विच पैंकरे पाड़ के उधर घूम दिंदा पैंकरे तारक बहुत सिंगा चोन हारे जाए ज्वाला मुखी बजा है रे हमारे जाए राज दो लगते मंगल करने बाणी दे बदल लग जांदे तेरा जावे नूर शाह तेरा जावे नूर शाह माता मैं बनाऊनी है लखन मूर शाह आत्मा बहुत भाया मम्मे रे जाओ मम्मे रे जाए ज्वाला मुखी बजा हृदय हमारे जाए वाहेगुरु जी का खालसा श्री वाहेगुरु जी की फतेह भाई संगत बिकी पैंदी है रोज ही पाठ हुंदे आ पर नहीं जिहड़ी चंगी चीज आ जिहड़ा रहस्य चंगा जिहड़ा दुध दा कदों पीओ ते स्वाद हुंदा बाकी है जी अगली वार भी पिछे ककड़े दे उत्ते संगत ने कहा भी लक्ष्मण मूर्छा सुनाउणी जाई ये रामायण आउ असीं आखीं साडे दरबूद असीं रियाज करके आए हैं ते तुहानूं अगले मेले ते सुणावां रामायण दी बड़ी रामायण सारी दरबार में आउंदी है महाभारत आउंदा है भागवत आउंदा है छीए प्राण छीए शास्त्र आउंदे 18 प्राण वेदां दीआं रिचां इसमें आउंदीआं है बाकी ये असीं आ थोड़े जिहे पंजाबी वाले सानूं इहदे अर्थ दा घट पता लगदा है इहदा अर्थ कोई विद्वान कर सकदा संस्कृत वाला नानक देवा इह तूं मैं कुछ भेद ना मत समझो पौपे कर मशहूर ओ चीज बाली प्यारी केड़ा मनो मार दू केड़ा मनो मार दू तेरे वांगू केड़ा चारे लाल वार दू दाता तेने करता मशहूर पटना हो जे कड़ी फेर कंटे राय नेरा जी पिता कहंदा आया ना पुत्र मेरा जी कर देता लाश यार बिंद कटना दाता तेने करता मशहूर पटना जल्दी अमर कथा संसार से लाख तेजी कर तेने हत्ती वार से और कोई ऐदने सहारे सतना दाता तेने करता मशहूर पटना ओए में मर जाऊए मिट्टी दा पुतला उसे वेले फेर जी जवाने सूत लिया संसार वादला ते कटना तेने दाता करता मशहूर पटना होर भी बहुत कर देन भगती पंजा प्यारा विच तैने पाती शक्ति मौलाना वे आटला सिखी दा वटना दाता तैने करता मशहूर पटना जादे की सलावा जानना उचारियां जानला उचारियां मासता है लीला तेरिया ने आरियां दस दे सिखा नू सौखा नाम रटना सौखा नाम रटना दाता तैने कर
ਕਰਤਾ ਮਸ਼ਹੂਰ ਪਟਨਾ। ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਲੰਗਰ ਦਾ ਬਈ ਅਸੀਂ ਸਲਵਾਰ ਕਰਦੇ ਹਾਂ, ਪਰ ਹੁਣ ਫਿਲਸਲ ਹੋਣ ਵਾਲਾ ਫਿਲਸਲ ਕਰ ਦਿਓ। ਹੁਣ ਮੇਰੀ ਬਹੁਤ ਦਿਲ ਹੋ ਗਿਆ ਕਿ ਉਹ ਜਸ ਲੈ ਕੇ ਆਉਂਦਾ ਰਹਿ ਜੇ, ਕਿਤੇ ਬਾਅਦ ਕਿਤੇ ਡੱਬ ਖਰਾਬੀ ਨਾ ਫਿਰ ਆਪਣੀ ਹੋ ਜੇ। ਪਹਿਲੇ ਠੀਕ ਹੈ, ਲਓ ਐਤਕੀ ਤੁਹਾਨੂੰ ਸੁਣਾਈਏ ਨੌਵੀਂ ਪਾਤਸ਼ਾਹੀ ਦੀ ਸ਼ਹੀਦੀ। ਕਿਉਂ ਲੜਕੇ ਉਹ ਸੁਣਾਉਂਦੇ ਰਹੇ ਦੋ ਚਾਰ ਛੰਦ ਇਹ ਰਾਜ ਰੀ, ਸਾਡਾ ਖਿਆਲ ਹੈ ਵੀ ਤੁਹਾਨੂੰ ਗਾਹਾਂ ਤਾਂ ਹੀ ਪੜਾਈਏ। ਜਦੋਂ ਜਦ ਜਦਾ ਜਦਾ ਕਲਿਆਣੀ ਭਗਤੀ, ਸ਼ਲੋਕ ਬੋਲਦਾ ਰਿਹਾ ਮਹਾਂ ਪਾਸ ਬਣਾਉਣ ਵਾਲਾ, ਜਦਾ ਜਦਾ ਧਰਮਸ਼ ਕਲਿਆਣੀ ਭਗਤੀ ਵਾਰਸ। ਅਰਜਨ ਕਹਿੰਦਾ ਮਹਾਰਾਜ ਤੁਹਾਡਾ ਸਰਕਾਰ ਕਦੋਂ ਹੁੰਦਾ? ਉਹਦਾ ਜਦਾ ਜਦਾ ਧਰਮਸ਼ ਗਲਿਆਨੀ ਭਗਤੀ ਭਾਰਤ, ਜਦੋਂ ਧਰਮ ਦੇ ਵਿੱਚ ਅਧਰਮ ਸਾਧਨ ਕਰਦਾ ਨਾ ਉਦੋਂ ਮੇਰਾ ਅਵਤਾਰ ਹੋ ਜਾਂਦਾ। ਦੇਖੋ ਬੜਾ ਅਵਤਾਰ ਹੋਇਆ, ਹਿਰਣਕਸ਼ਿਪ ਪ੍ਰਿਥਵੀ ਉਠਾ ਕੇ ਲੈ ਗਿਆ। ਉਹਦੇ ਭਗਵਾਨ ਨੇ ਸਭਾ ਵੇਖਿਆ ਵੀ ਗੰਦਗੀ ਦੱਬੀ ਪਈ ਹੈ, ਤੇ ਸੂਰ ਤੋਂ ਬਿਨਾਂ ਨਹੀਂ ਜਾ ਸਕਦਾ ਕੋਈ, ਤਾਂ ਨਰਸ ਰੂਪ ਹੋ ਕੇ ਹਿਰਣਕਸ਼ਿਪ ਦਾ ਢਿੱਡ ਪਾੜਤਾ। ਇੱਕ ਹੰਸ ਅਵਤਾਰ ਹੋਇਆ, ਬਰਮਾ ਨੂੰ ਥੋੜੇ ਚਿਰ ਚ ਗਿਆਨ ਕਰਕੇ ਚਲਿਆ ਗਿਆ। ਹੈ ਗਰੀਬ ਅਵਤਾਰ ਹੋਇਆ, ਜਿਹੋ ਜਿਹਾ ਸਮਾਂ ਮਹਿੰਦੇ ਆ ਨਾ ਉਸ ਤਰ੍ਹਾਂ ਦਾ ਹੀ ਅਵਤਾਰ ਹੋ ਜਾਂਦਾ। ਤਾਂ ਜਦੋਂ ਜ਼ੁਲਮ ਫੈਲ ਜਾਂਦਾ ਨਾ ਦੁਨੀਆਂ ਮੇ, ਉਦੋਂ ਫਿਰ ਉਹਦਾ ਅਵਤਾਰ ਆਉਂਦਾ। ਰੰਗ ਜੇ ਬਾਦਸ਼ਾਹ ਉਹੋ ਜਿਹੀ ਹਾਲਤ ਆ ਜੇ ਲੋਕਾਂ ਦੀ ਨਹੀਂ ਹੋਣ ਲੱਗੀ, ਇਹ ਰੌਲਾ ਜੋ ਆਪਣੇ ਕਟਾ ਵੱਡੀ ਉਦੋਂ ਓਡੀ ਉਦੋਂ ਵੀ ਨਹੀਂ ਹੋਈ। ਤਾਂ ਪਹਿਲੇ ਅਸੀਂ ਇਹੋ ਹੀ ਲਾਵਲ ਤਾਂ ਉਹਦਾ ਫਾਰਮੂਲਾ ਕਹਿੰਦੇ ਵੀ ਕਿਸ ਦਾ ਪ੍ਰਿਥਵੀ ਫਿਰ ਕਲਾਉਂਦੀ ਹੈ। ਜਦੋਂ ਇਹ ਚੱਲਦੀ ਨਹੀਂ ਨਾ, ਧਰਮ ਨੂੰ ਵੀ ਚੱਲਦੀ ਆ, ਧਰਮ ਨੂੰ ਨਹੀਂ ਚੱਲਦੀ, ਪ੍ਰਿਥਵੀ ਆ ਜਿਹੜੀ ਕਲਾਉਂਦੀ ਆ, ਉਹਦੇ ਕਲਾਉਣੇ ਕਰਕੇ ਫਿਰ ਉਹ ਅਵਤਾਰ ਆਉਂਦਾ। ਆਉਂਦਾ ਤਾਂ ਪਹਿਲਾਂ ਫਿਰ ਦੱਸਿਆ ਜਾਂਦਾ ਲੈ ਬਾਲਾ ਸਿਕੰਦਰ ਦਾ ਟਾਈਮ ਹੈ ਨੀ। ਰੰਗ ਜੇ ਬਾਦਸ਼ਾਹ ਸਵਾ ਮਨ ਪੱਕੇ ਜਨੇਊ ਰੋਜ਼ ਲਾਉਂਦਾ ਸੀ, ਤੇ ਗਊਆਂ ਮਾਰ ਮਾਰ ਕੇ ਖਾਉਣੀਆਂ ਸ਼ੁਰੂ ਕਰਤੀਆਂ ਬ੍ਰਾਹਮਣਾਂ ਨੂੰ ਹਿੰਦੂਆਂ ਨੂੰ। ਜ਼ੁਲਮ ਵੀ ਜ਼ੁਲਮ ਕਮਾਵੇ ਧਰਦੀ ਭੂਤਲ ਧੀਰ ਨਹੀਂ, ਐਸਾ ਜ਼ੁਲਮ ਹੋਣ ਲੱਗੇ ਜਿਹੜੀ ਪ੍ਰਿਥਵੀ ਹੈ ਕਲਾਉਂਦੀ ਹੈ ਰੋਂਦੀ ਹੈ। ਤਾਂ ਇਹ ਪਸੰਦ ਦੇ ਮਗਰੋਂ ਫਿਰ ਅਵਤਾਰ ਦੱਸਿਆ ਜਾਊਗਾ, ਕਿਹਨੇ ਜਾ ਕੇ ਸ੍ਰਿਸ਼ਟੀ ਰੱਖੀ, ਕਿਹਨੇ ਹਿੰਦੂਆਂ ਰੱਖੀ। ਇਹ ਲੜਕਾ ਦੋਹਰਾ ਬੋਲੂ, ਜ਼ੁਲਮ ਹੀ ਜ਼ੁਲਮ ਕਮਾਵੇ ਧਰਦੀ ਬੋਲੀ ਵੀ ਰੰਗ ਮੋਮਣ ਰਿਹਾ ਬਣਾਏ ਵਿੱਚ ਮਸੀਦ ਵੇ ਕਰਮੇ ਰਿਹਾ ਬਣਾਏ ਹੋਈ ਹਨਵੈਣ ਕਹਿਣ ਮੋਮਨ ਕਾ ਜ਼ੋਰ ਬੜਾ ਭਾਰਤ ਦੇ ਵਿੱਚ ਰੰਗ ਜੇਬ ਨੇ ਪਾਤਾ ਸ਼ੋਰ ਬੜਾ। ਉਹ ਸੋਚ ਰਹੇ ਸਭ ਬਹਿ ਕੇ ਪੜ੍ਹਨ ਦੀ ਤਦਵੀਰ ਨਹੀਂ, ਜ਼ੁਲਮੀ ਜ਼ੁਲਮ ਕਮਾਵੇ ਤਰਦੀ ਪੂਤਲ ਤੀਰ ਨਹੀਂ। ਸੰਖ ਵਜਾਮਣ ਵਾਲੇ ਫੋੜ ਦੀਏ ਸਭ ਦੁਸ਼ਟਾਂ ਨੇ, ਸਿੱਖੀ ਭੰਗ ਕੇ ਚੌਰ ਮਰੋੜ ਦੀਏ ਸਭ ਦੁਸ਼ਟਾਂ ਨੇ। ਉਹ ਪਲਕਰ ਡਾਲੀ ਰਹਿ ਗਈ ਦੇਵਨ ਕੀ ਤਸਵੀਰ ਨਹੀਂ, ਜ਼ੁਲਮੀ ਜ਼ੁਲਮ ਕਮਾਵੇ ਤਰਦੀ ਪੂਤਲ ਤੀਰ ਨਹੀਂ। ਉਹ ਕੱਠ ਕਰ ਲੈਂਦੇ ਪਾਰੀ ਲਾਉਂਦੇ ਜਗੋ ਕਵਿਤਾ ਨੂੰ, ਪੜੋ ਨਵਾ ਜਾਇਆ ਕਰਕੇ ਲੈ ਜਾਣ ਮਸੀਤਾ ਨੂੰ। ਰਾਮ ਨਾਮ ਜੇ ਜਪਿਆ ਰਹਿਣਾ ਫੇਰ ਸਰੀਰ ਨਹੀਂ, ਜ਼ੁਲਮੀ ਜ਼ੁਲਮ ਕਮਾਵੇ ਤਰਦੀ ਪੂਤਲ ਤੀਰ ਨਹੀਂ। ਉਹ ਲੱਗਦੇ ਸੀ ਫਿਰ ਤਮ ਜੋ ਦੇਵਨ ਕੇ ਮੰਦਰ ਸੀ, ਦੁਸ਼ਟਨ ਕੇ ਦਲ ਪਾਰੀ ਆਵਣ ਜਾਂਦੇ ਅੰਦਰ ਸੀ। ਕਾਵਰ ਦੇਵ ਖਜਾਮਣੇ ਇਹਨਾਂ ਦਾ ਗੁਰ ਤੀਰ ਨਹੀਂ, ਜ਼ੁਲਮੀ ਜ਼ੁਲਮ ਕਮਾਵੇ ਤਰਦੀ ਪੂਤਲ ਤੀਰ ਨਹੀਂ। ਕਰ ਗ੍ਰੰਥਾਂ ਕੋ ਕੱਠੇ ਆਗ ਲਗਾਤੀ ਤੁਰਕਾਂ ਨੇ, ਆਗ ਲਗਾਤੀ ਤੁਰਕਾਂ ਨੇ, ਜ਼ੁਲਮ ਹਨੇਰੀ ਇਸ ਦੁਨੀਆ ਪਰ ਛਾਤੀ ਤੁਰਕਾਂ ਨੇ। ਬੈਠੇ ਰੋਣ ਪੁਜਾਰੀ ਸੁਖਦਾ ਨੈਣੋ ਨੀਰ ਨਹੀਂ, ਜ਼ੁਲਮੀ ਜ਼ੁਲਮ ਕਮਾਵੇ ਤਰਦੀ ਪੂਤਲ ਤੀਰ ਨਹੀਂ। ਉਹ ਯਾਦ ਕਰਨ ਬਹੁਤ ਭਗਵਾਨ ਕੋ ਬਹੁਤੇ ਅੰਦਰ ਵੜ ਵੜ ਕੇ, ਸਤ ਹੋਏ ਮਨਸੂਦਨ ਤੁਮਰੇ ਜਸ ਨੂੰ ਪਲ ਪਲ ਕੇ। ਹੁਣ ਔਰਤਾਂ ਬਹਿ ਕੇ ਚੁੰਗਦੇ ਬਾਲਕ ਸੀਰ ਨਹੀਂ, ਜ਼ੁਲਮੀ ਜ਼ੁਲਮ ਕਮਾਵੇ ਤਰਦੀ ਪੂਤਲ ਤੀਰ ਨਹੀਂ। ਕਈ ਤਿਉਣੇ ਲੱਗੇ ਬੈਠ ਕੇ ਮਾਤਾ ਸ਼ਕਤੀ ਕੋ, ਆ ਕਰੋ ਮਨਜੂਰ ਮਾਤ ਭਗਤਨ ਕੀ ਭਗਤੀ ਕੋ। ਕਈ ਟਾਈਮ ਦੇ ਪਾਈ ਮਿਟਦੀ ਏ ਤਕਦੀਰ ਨਹੀਂ, ਜ਼ੁਲਮੀ ਜ਼ੁਲਮ ਕਮਾਵੇ ਤਰਦੀ ਪੂਤਲ ਤੀਰ ਨਹੀਂ। ਉਹ ਮੁਸਲਮਾਨ ਬਣ ਗਏ
बथेरे डरते मरने को कहे कवार पकार पाप नहीं हटले करने को भले आत्मा राम अजय भरा कश्मीर नहीं जुर्मी जुर्म कवारे करती पूतल तीर नहीं कर ग्रंथा को कट्ठे आग लगाती तुरका ने जड़े हिंदुआ दे भेद प्राण ए मुसलमान मचाउन लगे जड़िया देवत्या दी फोटो सी मंदरा दे विच ओ भन्नण लगे मंदर ढाउन लगे जुल्म हनेरी इस दुनिया पर छाती तुरका ने कहन लगे जे तुझको दिसदी है शमशीर नहीं जिला कोई अड़दा मुरे उन्हू आदे चल तुम चल तवार नहीं दीदी कई ते आने लगे बैठ के माता शक्ति को आन करो मंजूर मात भक्तन की पति नहीं बताए खाता जरा करना कैसे रह सकता हिंदू करा रहे ना वो आदा मुसलमान बए गए बथेरे डरते मरने तो कहे कवाल पकार पाप नहीं हटदे करने तो कहे आत्मा राम अजे बनया कश्मीर नहीं वो आदा जे अपने मुसलमान बैठे सी ना ये मुसलमान नहीं ये लोग हिंदू सी उन्होंने मुसलमान बने ये अपने भरा थी बेचारे उदो रंगजे बादशाह ने डरते मुसलमान बन गए मुसलमान का वह काबल कंधार वो मुसलमान नहीं है ये मुसलमान नहीं मुसलमानों की संज्ञा पहले करके नाल गरीबे मारे गए इस वास्ते बहुत लाखा मुसलमान बनता को डरते मुरे पूछने नचते है तो कश्मीर शहर अजे रहा कि उत्थे चले गए मुसलमानों के जिले जसूस उत्थे जितने ब्राह्मण सी सारे कट्ठे कर ले भाई सानू रंगजे बादशाह का हुक्म है जिन्हें वो ला दो सिक्के खत्म कर दो बाकी भजन आपका खत्म कर दो असि नहीं छोड़ा कि मुसलमान बनना पे बना तो है सी भी साडा दीन है पक्का साड़ी एक टाइम दियाँ नवाजा है एक कोई साड़ी कुरान है बाकी जे मैं मुसलमान करना तो विश्वा लै जा गल करी आ पर जेड़े हम गऊ मुसलमान खा दे हिंदुआ तो कलो खादी जा संस्कार दिया गया तो कश्मीर के ब्राह्मण कट्ठे कर ले आदि जी साडा धर्म है बहुत छिड़ना मुश्किल है सानू डेढ़ महीने की मोहरत दे दो असं कोई देवी देवता का जाके सहायता करा लिए ना ही तो असं बन जावे वाला चलो वेख लो मुसलमान जसूस कहते वेख लो देवी जी अमोल पेपर तैयार होए कर दे रुदन तेरे जान दे विचारे सी मथा अयोध्या प्रांत के जगन्नाथ काशीपुरी में जाके चुकी पकारे सी चल दी ना पे सारे देश की शिरकत की कुल देवी देवता ने बाहर जाके हारे सी अकबाल सिंह जो मंदिर सो मनाता से मूहे बैठ के गांच पले डारे मथा अयोध्या प्रागराज बेअंत माया जिगा इस क्षेत्र में अर्पण कर दिया धनवाद किया जाता है मथा गए अयोध्या गए प्रागराज गए जगन्नाथ गए नहीं वो समय ही नहीं तक भोले नाथ का मंदिर जिसका सोमनाथ कहते हैं उस मंदिर के पूरे ब्राह्मण आके बह गए कि महाराज तुम कोई सहायता करो तो मूहे बैठ गए मंदिर मूहे तिरपरारी दे शंकर जी तिरपरारी है ना तीन नेत्र ब्राह्मणा के गल च पले पाए है भी ये शंकर जी भी बड़े दयालु है अवतार ही है भगवान का बड़ा मंजूर ही नहीं करता किसी की भक्ति ओदे मंदिर मूहे बह गए एक ब्राह्मण पिंड वाला साडा धर्म जाता थोड़े दिन रह गए सानू कोई आवाज दो साडा हंगवाया रखो देखा भला कैसे सभी ब्राह्मण वीर नो बह गए मस्त मंदिर पे नगवा करने लगे पुकार तो पुछदा नी कोई अंदरूनी दुख है सारिया दे होए वे जरद मुख है सारिया दे होए वे जरद मुख है बिना नी कर जिस मारी दे बैठ गए मंदर मूरे ते पुरारी दे बैठ गए मंदर मूरे ते पुरारी दे साडा भोलेनाथ जामदा धर्म है साडा भोलेनाथ जामदा धर्म है तेरे द्वारे खड़े तू सानू शर्म है थोड़े दिन रह गए असल करारी दे बैठ गए मंदर मूरे ते पुरारी दे बैठ गए मंदर मूरे ते पुरारी दे जालम जुलम नू कमांदे स्वामी जी गोका बुरा करके खवांदे स्वामी जी गोका बुरा करके खवांदे स्वामी जी ते पराने अग विच जारी दे बैठ गए मंदर मूरे ते पुरारी दे बैठ गए मंदर मूरे ते पुरारी दे बुरा हाल हुंदा पुरश जनानी दा बुरा हाल हुंदा पुरश जनानी दा जोर पारी पै गया मुसलमानी दा हिंदुआं ते वार होवन कदारी दे बैठ गए मंदर मूरे ते पुरारी दे
बैठ गए मंदर मूरे दे परारी दे तेरे चरनी नमोनी जालुआ साडे अंदरूनी दुख तोड़ी जालुआ साडे अंदरूनी दुख तोड़ी जालुआ बिना निकार जस मारी दे बैठ गए मंदर मूरे दे परारी दे बैठ गए मंदर मूरे दे परारी दे वो तेरे द्वारे खड़े पीछे पाले आके मजदार नैया पार ला दे आके मजदार नैया पार ला दे आके आत में लिखारी दे कट देत में लिखारी दे बैठ के मंदर मूरे ते परारी दे बैठ के मंदर मूरे ते परारी दे बुरा हाल हुंदा पुरुष जनानी दा जोर भारी पै गया मुसलमानी का पर हिंदुआ से वार होने कटारी दे बैठ गए मंदिर मूहे त्रिपरारी दे प्रार्थना कर दिया ब्राह्मण आकाश बाणी होई की होई कोई ब्राह्मण इस समा होर किसी अवतार का नहीं है इस समय दे गुरु तेग बहादुर जी नौवीं पातशाही आनंदपुर के अवतार है जे थोड़े धर्म रख सकता तो वह रख सकता है शांताकारं भुजगसैनं पद्मनाभं सुरेश्वरं उसे दे विचार है जिसे लत मारी है उन्हें चरण फड़ लिया ब्राह्मण तक गुरु धाम में नौवें पातशाह ने वही तार है उन्होंने चरम रखा वाला आनंदपुर साहब चले जाओ होई सी आकाशवाणी कर दे रोगन का तो जाओगा आनंदपुर जिते हिंदवाली है नौवीं पातशाही अवतार है कलू दे विच बड़े परमात्मा समाधि बैठ लाली है ਉਹਦਾ ਦਸਮੇਸ਼ ਸੁੱਤ ਜਾਣਦਾ ਜਹਾਨ ਸਾਰਾ ਦੁਨੀਆ ਦੇ ਨਾਲੋਂ ਚਾਲ ਉਸ ਦੀ ਨਿਰਾਲੀ ਹੈ ਅੱਗ ਜੋ ਜ਼ੁਲਮ ਦੀ ਬਜਾਦੂ ਇਕਬਾਲ ਸਿੰਘ ਦਾ ਪਰ ਜਾਓ ਉਹਦੇ ਪਾਸ ਦੇਰ ਕਾਸ ਤੋਂ ਨਿਰਾਲੀ ਉੱਥੇ ਚਲੇ ਜਾਓ ਬ੍ਰਾਹਮਣ ਆਨੰਦਪੁਰ ਸਾਹਿਬ ਦੇ ਵਿੱਚ ਗੱਲ ਦੇ ਵਿੱਚ ਪੱਲੇ ਪਾਏ ਹੈ ਮੂੰਹ ਚੁਕਾ ਲਿਆ ਦੁਆਰੇ ਦੇ ਉੱਤੇ ਖੜੇ ਹੈ ਗੁਰੂ ਤੇਗ ਬਹਾਦਰ ਜੀ ਭਜਨ ਕਰ ਰਿਹਾ ਹੈ ਫਿਰ ਉਦੋਂ ਬਾਅਦ ਛੋਟੀ ਪੰਜ ਸੱਤ ਸਾਲ ਦਾ ਗੁਰੂ ਦਸਵੇਂ ਪਾਤਸ਼ਾਹ ਖੇਡ ਦਾ ਬੱਚਿਆਂ ਦੇ ਨਾਲ ਆਇਆ ਛੋਟੀ ਜਿਹੀ ਉਮਰ ਖੇਡ ਰਹੇ ਵਿੱਚ ਬਾਲਕਿਆਂ ਦੇ थोड़ी देर बाद समेस गुरु आए ना देखे जा ब्राह्मण द्वारे उत्ते कूकदे ने मंदड़े जे हाल ते मुखार कमलाए ना धर्म कर्म सब भुल गए मुसीबतां में धरदे ना तीरते रंगे दे डराए ना व्याकुल शरीर मुरझाए खड़े वीर चंदा जोड़े तो पान ते गला च पल्ले पाए गुरु घर ने पास चने आगे वेख्या वी आ कौन है गला च पल्ले पाए है बड़े उदास है आपदे पिता नूं पुछदा है अर्शी प्रीत पूछदा ये ब्राह्मण है कौन पिता तुम्हारे सामने लगे है करौन स्वामी आ तेरे बार के कौन खड़े है कलाई जाते बड़े उदास है तां गुरु तेग बहादुर जी कहते बेटा ये कश्मीर के पंडित है इस वे जुल्म की अग मच रही है रंग बे शबा शब मुसलमान करता है इन्हों का धर्म तुरदा मेरे द्वारे के उत्ते आए हैं गुरु तेग बहादुर जी आपके पुत्र दसवें पातशाह कहते देखा भला कहते कहते पंडित कश्मीर दे आए मुझे सना रंग ये हंडवैन को मोमर लगा कहना तेग बहादुर सुख आव दे ਇਹਦਾ ਗੱਲ ਨਾ ਕੋਈ ਸੁਖ ਹੈ ਨਾ ਬੇਟਾ ਐਸਾ ਹੋਵੇ ਪਰਮਾਤਮਾ ਪੁਰਸ਼ ਕੋਈ ਕਰਦਾ ਭਾਜਨ ਕੋ ਹੋਵੇ ਦਿਨ ਰਹਿਣ ਬੇਟਾ ਜਾ ਕੇ ਦਿੱਲੀ ਦਰਬਾਰ ਮੇ ਸੀਸ ਦੇਵੇ ਉਹ ਜਾ ਕੇ ਦਿੱਲੀ ਦਰਬਾਰ ਮੇ ਸੀਸ ਦੇਵੇ ਸਾਰੀ ਰਹੂਗੀ ਫੇਰ ਹੰਦਵੈਨ ਬੇਟਾ ਹਿੰਦੂ ਕੰਬ ਦੇ ਹਾਲ ਤਾਂ ਹੋਣ ਬੁਰੀਆਂ ਰੋਂਦਿਆਂ ਰੋਂਦਿਆਂ ਦੇ ਥੱਕ ਦੇ ਨੈਣ ਬੇਟਾ ਜੁਮਦਾ ਪੈ ਗਿਆ ਦੇਸ ਅੰਦਰ ਪਿਆਰਾ ਰੱਬ ਦਾ ਕਰੂ ਚ ਨੈਣ ਬੇਟਾ ਜਗਾ ਜਗਾ ਦੇ ਉੱਤੇ ਮਸੀਤ ਪੈਂਦੀ ਆ ਮੰਦਰ ਹਿੰਦੂਆਂ ਦੇ ਲੱਗੇ ਟੈਣ ਬੇਟਾ ਉਹ ਸੀਸ ਦਿੱਤਿਆਂ ਬਾਜਨੀ ਹਿੰਦ ਰਹਿੰਦੀ ਲੱਗੇ ਵੇਲ ਪਰਾਨ ਵੀ ਕਹਿਣ ਬੇਟਾ ਇਹ ਗੁਰੂਆਂ ਨੇ ਆਪਦੇ ਪੁੱਤਰ ਦਾ ਹਮੇ ਪਾਸ਼ਾ ਨੂੰ ਸੁਣਾਇਆ ਕਹਿੰਦਾ ਤੇਗ ਬਹਾਦਰ ਸੁਤਾਬ ਦੇ ਨੂੰ ਤਾਂ ਗੱਲ ਨਾ ਕੋਈ ਸੁਖੈਨ ਬੇਟਾ ਐਸਾ ਹੋਵੇ ਪਰਮਾਤਮਾ ਪੁਰਸ਼ ਕੋਈ ਕਰਦਾ ਭਜਨ ਕੋ ਹੋਵੇ ਦਿਨ ਰਹਿਣ ਬੇਟਾ ਜਾ ਕੇ ਦਿੱਲੀ ਦਰਬਾਰ ਮੇ ਸੀਸ ਦੇਵੇ ਸਾਰੀ ਰਹੂਗੀ ਫਿਰ ਹੰਗਵੈਨ ਬੇਟਾ ਹਿੰਦੂ ਕੰਮ ਦੇ ਹਾਲਤਾਂ ਹੋਣ ਬੁਰੀਆਂ ਰੋਂਦਿਆਂ ਰੋਂਦਿਆਂ ਦੇ ਥੱਕ ਗਏ ਨੈਣ ਬੇਟਾ ਨੇਰ ਜ਼ੁਲਮ ਦਾ ਪੈ ਗਿਆ ਦੇਸ ਅੰਦਰ ਪਿਆਰਾ ਰੱਬ ਦਾ ਕਰੂ ਚ ਨੈਣ ਬੇਟਾ ਇਹ ਜਿਹੜਾ ਜ਼ੁਲਮ ਦਾ ਨੇਰ ਪੈ ਗਿਆ ਨਾ ਕੋਈ ਰੱਬ ਦਾ ਪਿਆਰਾ ਚ ਨੈਣ ਕਰੂ ਸੀਸ ਦਿੱਤਿਆਂ ਬਾਜ ਨੀ ਹਿੰਦਰਨ ਦੀ ਲੱਗੇ ਬੇਰ ਪਰਾਂ ਵੀ ਕਹਿਣ ਬੇਟਾ
ਇਹਦਾ ਵੇਦਾਂ ਦੀ ਵੀ ਲਿਖਤ ਹੈ ਵੀ ਸੀਸ ਦਿੱਤੇ ਬਿਨਾਂ ਹੰਦਵੈਲ ਨਹੀਂ ਰਹਿ ਸਕਦੀ। ਹਾਂ ਕੋਈ ਧਰਮਾਤਮਾ ਪੁਰਸ਼ ਹੋਵੇ ਦਿੱਲੀ 'ਚ ਦੇਵੇ ਜਾ ਕੇ ਸੀਸ ਦੇਵੇ ਫਿਰ ਇਹਨਾਂ ਦਾ ਧਰਮ ਰਹੂ। ਗੁਰੂ ਤੇਗ ਬਹਾਦਰ ਜੀ ਕਹਿੰਦੇ ਫਿਰ ਗਾਂਹ ਕਿਸੇ ਨੂੰ ਕੀ ਦੱਸਦਾ ਹੈ, ਐ ਸਮੇਂ ਤੇਰੇ ਜੈਸਾ ਕੌਣ ਧਰਮਾਗਾ ਕੌਣ ਅਵਤਾਰਾ, ਕਿਸੇ ਦੀਆਂ ਗੱਲਾਂ ਕਿਸੇ ਨੂੰ ਦੱਸਦਾ ਵੀ ਹੋਵੇ ਕੋਈ, ਫਿਰ ਤੂੰ ਹੀ ਜਾ ਤੇਰੇ ਜੈਸਾ ਧਰਮਗ ਨਹੀਂ। ਗੁਰੂ ਦਸਵੇਂ ਪਾਤਸ਼ਾਹ ਕਹਿੰਦਾ ਤੂੰ ਇਹ ਕਾਰਜ ਕਰ, ਤੇਰੇ ਮਗਰੋਂ ਫਿਰ ਮੈਂ ਕਟਾਰ ਜੱਟਣ ਤਲਵਾਰ। ਤਾਂ ਆਪਦੇ ਪਿਤਾ ਨੂੰ ਦਸਵੇਂ ਪਾਤਸ਼ਾਹ ਬਹਿ ਕੇ ਸਮਝਾ ਰਹੇ ਆ, ਦੇਖਾਂ ਭਲਾ ਸਵਾਮੀ ਤੁਮਰੇ ਬਿਨਾ ਕੌਣ ਭਗਤ ਜਗੇਸ਼। ਉਹ ਕਰਮ ਕਰਮ ਦਾਹਦ ਹਮੇਸ਼ ਕੱਟੋ ਇਹਨਾਂ ਦੇ ਕਲੇਸ਼, ਕੋਈ ਚੱਲਦੀ ਨਾ ਪੇਸ਼ੇ ਹਰ ਜਾਂ ਸੁਣਾਉਂਦੇ ਐ, ਤੇਰੇ ਦੁਆਲੇ ਉੱਤੇ ਖੜੇ ਕਰ ਲਾਉਂਦੇ ਐ। ਜਿਹੜਾ ਧਰਮ ਪਿਛੇ ਮਾਰੂ ਜਾ ਕੇ ਸੁਣਦਾ ਮੈਂ ਪੜੂ, ਉਹਦੇ ਉੱਤੇ ਬਲੀ ਕਰੂ ਜਾ ਕੇ ਪਰਮਾਤਮਾ, ਤੇਰੇ ਨਾਲ ਕਿਹੜਾ ਪਰਮਾਤਮਾ। ਮੱਚੇ ਜ਼ੁਲਮ ਦੀ ਅੱਗ ਦੁਖੀ ਹੋ ਗਿਆ ਸਾਰਾ ਜੱਗ, ਮੱਚੇ ਜ਼ੁਲਮ ਦੀ ਅੱਗ ਦੁਖੀ ਹੋ ਗਿਆ ਸਾਰਾ ਜੱਗ, ਮੂਰੇ ਹਿੰਦੂਆਂ ਦੇ ਲੱਗ ਕਿਉਂ ਲਗਾਈ ਤੇਰੀ ਐ, ਉਹ ਦਿੱਲੀ ਵਿੱਚ ਹੋ ਜੇ ਕੁਰਬਾਨੀ ਤੇਰੀ ਐ। ਤੋਸਾਂ ਦੇ ਬਾਰਾਂ ਦੇ ਲੜੂ ਤੇਰਾ ਫਰ ਜਾਂਦਾ, ਖੱਟ ਕਰੂ ਤੂੰ ਕਾਂਦੇ ਦੰਦੇ ਕਰ ਦੂਗਾ ਖਾਤਮਾ, ਹੋਰ ਤੇਰੇ ਨਾਲ ਕਿਹੜਾ ਪਰਮਾਤਮਾ। ਸੀਨੇ ਵਿੱਚ ਸੱਲ ਦੇਖੂ ਤੁਰਕਾਂ ਦੇ ਬਲ, ਵਿੱਚ ਪਾ ਦੂ ਫਰ ਥਲ ਸ਼ਮਸ਼ੇਰ ਫੜ ਕੇ, ਹੋ ਜੂਗਾ ਯਾਰ ਰੰਗਾ ਕਾਲ ਪਾਤੀ ਪੜ ਕੇ। ਕਰੂ ਵੱਖੋ ਵੱਖ ਮੇਰੀ ਤਾਈਆਂ ਤੇ ਅੱਖ, ਸਾਡਾ ਘਰ ਪੀਆ ਵੱਖ ਬੀਬੀ ਫਾਤਮਾ, ਹੋਰ ਤੇਰੇ ਨਾਲ ਕਿਹੜਾ ਪਰਮਾਤਮਾ। ਐਸਾ ਪੰਥ ਮੈਂ ਸਜਾਊ ਅਮੀ ਸਿੱਖੀ ਦਾ ਸ਼ਿਕਾਊ, ਸ਼ੇਰ ਗਿੱਦੜੋਂ ਬਣਾਉ ਨਹੀਂ ਕਾਬੂ ਆਉਣਗੇ, ਉਹ ਜ਼ਾਲਮਾਂ ਦਾ ਨਾਸ਼ ਕਰਕੇ ਵਖਾਉਣਗੇ। ਉਹ ਸੀਸ ਦੇਵੇ ਦਿੱਲੀ ਜਾ ਕੇ ਉਹਦੇ ਪਾਣੀ ਨੂੰ ਮਨਾ ਕੇ, ਅੱਗੇ ਦਸੂ ਸ਼ੰਦੇ ਦਾਜੇ ਜੀ ਪੰਡਤ ਆਤਮਾ, ਹੋਰ ਤੇਰੇ ਨਾਲ ਕਿਹੜਾ ਪਰਮਾਤਮਾ। ਕਾਇਮ ਦਾ ਹੈ ਦਸ਼ਮੇਸ਼ ਕੱਟੂ ਇਹਨਾਂ ਦੇ ਕਲੇਸ਼, ਕੋਈ ਚੱਲਦੀ ਨਾ ਪੇਸ਼ ਅਰਜਾਂ ਸੁਣਾਉਂਦੇ ਹੈ, ਤੇਰੇ ਦੁਆਰੇ ਉੱਤੇ ਖੜੇ ਕਰ ਲਾਉਂਦੇ ਐ। ਮਹਾਰਾਜ ਬ੍ਰਾਹਮਣਾਂ ਦੀ ਤਾਂ ਦੇਖੋ ਵਿਸ਼ਨੂੰ ਨੇ ਵੀ ਲੱਤ ਮਾਰੀ ਝੱਲੀ, ਇਹ ਬ੍ਰਾਹਮਣ ਹੈ ਬ੍ਰਾਹਮਣ। ਉਹ ਕਹਿੰਦਾ ਗੀਤਾ ਵਾਲਾ, ਵਿਦਿਆ ਅਵਾ ਅਵਿਦਿਆ ਵਾ ਬ੍ਰਾਹਮਣ ਮਾਮਕਾ ਤੈਨੂੰ। ਭਗਵਾਨ ਕਹਿੰਦੇ ਕਿ ਅਰਜਣ ਵਿਦਿਆ ਪੜ੍ਹਿਆ ਤੇ ਚਾਹੇ ਅਨਪੜ੍ਹਾਂ ਦਾ ਹਮਾਰਾ ਮਨ ਹੈ। ਕਹਿਣ ਦਾ ਕਿ ਸਮੇਸ ਕੱਟੋ ਇਹਨਾਂ ਦੀ ਕਲੇਸ਼, ਕੋਈ ਚੱਲਦੀ ਨਾ ਫਿਰ ਅਰਜਾਂ ਸੁਣਾਉਂਦੇ ਆ, ਤੇਰੇ ਦੁਆਰੇ ਉੱਤੇ ਖੜੇ ਕਰ ਲਾਉਂਦੇ ਆ। ਜੋ ਧਰਮ ਪਿੱਛੇ ਮਰੂ ਜਾ ਕੇ ਸੁਰਗਾਂ ਮੈਂ ਪਰੂ, ਤੇਰੇ ਉੱਤੇ ਭਲੀ ਕਰੂ ਆ ਕੇ ਪਰਮਾਤਮਾ, ਪਰ ਤੇਰੇ ਬਿਨਾਂ ਹੋਰ ਕਿਹੜਾ ਪਰਮਾਤਮਾ। ਮੱਚੇ ਜ਼ੁਲਮ ਦੀ ਅੱਗ ਦੁਖੀ ਹੋਇਆ ਸਾਰਾ ਜੱਗ, ਮੂਹਰੇ ਹਿੰਦੂਆਂ ਦੇ ਲੱਗ ਕਿਉਂ ਲਗਾਈ ਦੇਰੀ ਹੈ, ਦਿੱਲੀ ਵਿੱਚ ਹੋ ਜੇ ਕੁਰਬਾਨੀ ਤੇਰੀ ਹੈ। ਸਵਾਮੀ ਤੁਸਾਂ ਦੇ ਪ੍ਰੰਧ ਤਿੱਥ ਬਾਅਦ ਲੜੂ ਤੇਰਾ ਫਰਜੰਦ, ਫਰਜੰਦ ਕਹਿੰਦੇ ਲੜਕੇ ਨੂੰ, ਤੋਰੂ ਜੋੜੂ ਤੁਰਕਾਂ ਦੇ ਦੰਦ ਕਰ ਦੂੰਗਾ ਖਾਤਮਾ, ਤੇਰੇ ਬਿਨਾ ਹੋਰ ਕਿਹੜਾ ਪਰਮਾਤਮਾ। ਐਸਾ ਪੰਥ ਮੈਂ ਸਜਾਊ ਅਮੀ ਸਿੱਖੀ ਦਾ ਸ਼ਿਕਾਊ, ਸ਼ੇਰ ਗਿੱਦੜਾਂ ਬਣਾਉ ਨਹੀਂ ਕਾਬੂ ਆਉਣਗੇ, ਜ਼ਾਲਮਾਂ ਦਾ ਨਾਸ਼ ਕਰਕੇ ਵਿਖਾਉਣਗੇ ਸੀਸ ਦੇ ਦਿੱਲੀ ਜਾ ਕੇ, ਉਹਦੇ ਭਾਣੇ ਨੂੰ ਮਿਲਾ ਕੇ ਅੱਗੇ ਦਸੂ ਛੰਦ ਜਾ ਕੇ ਜੀ ਪੰਥ ਤੇ ਆਤਮਾ, ਤੇਰੇ ਬਿਨਾ ਹੋਰ ਕਿਹੜਾ ਪਰਮਾਤਮਾ। ਗੁਰੂ ਤੇਗ ਬਹਾਦਰ ਜੀ ਕਹਿੰਦੇ ਬੇਟਾ ਮੈਂ ਤਾਂ ਪਰਖਦਾ ਹੀ ਸੀ ਵੀ ਮੇਰਾ ਬੱਚਾ ਵੀ ਕਿਸੇ ਨੇ ਪਾਣੀ ਜਾਂ ਧਰਮ ਦੇ ਵਾਲੇ ਪਾਸੇ ਆਉਂਦਾ ਜਾਂ ਨਹੀਂ ਆਉਂਦਾ। ਤਾਂ ਬ੍ਰਾਹਮਣ ਜਿਹੜੇ ਸਜਲੇ ਕੋਲੇ, ਐ ਬ੍ਰਾਹਮਣ ਤੁਮ ਪਾਤੀ ਪਾਵੋ ਔਰੰਗਜ਼ੇਬ ਕੋ ਖਬਰ ਪਜਾਵੋ, ਕਹਿ ਦੋ ਬਚਨ ਅਖੀਰ ਅਸਾਂ ਦਾ ਇੱਕ ਹੈ ਹਿੰਦੂ ਫੀਰ ਅਸਾਂ ਦਾ, ਪਹਿਲਾਂ ਉਸ ਕੋ ਦੀਨ ਚ ਲਿਆਈਏ ਅਸੀਂ ਸਭੀ ਆਪ ਬਣ ਜਾਈਏ, ਨਾਮ ਉਸ ਦਾ ਤੇਗ ਬਹਾਦਰ ਕਰਤੇ ਹੈ ਸਭ ਹਿੰਦੂ ਆਦਰ। ਉਹ ਬ੍ਰਾਹਮਣ ਕਸ਼ਮੀਰੀ ਸਜਲੇ, ਲਓ ਬ੍ਰਾਹਮਣ ਤੁਸੀਂ ਔਰੰਗਜ਼ੇਬ ਬਾਦਸ਼ਾਹ ਨੂੰ ਪੱਤਰ ਲੈ ਕੇ ਪਾਓ ਵੀ ਸਾਡਾ ਇੱਕ ਹਿੰਦੂਆਂ ਦਾ ਮਨੀਕ ਹੈ ਪੀਰ, ਤੇ ਤੁਸੀਂ ਉਸ ਨੂੰ ਇਕੱਲੇ ਨੂੰ ਮੁਸਲਮਾਨ ਕਰ ਲਓ, ਸਾਰੇ ਹਿੰਦੂ ਉਸਦੇ ਮਗਰ ਮੁਸਲਮਾਨ ਬਣ ਗਿਆ, ਤੁਹਾਨੂੰ ਬਿੰਦੇ ਬੇਅੰਤ ਮਾਇਆ ਜਗਿਆ ਸੀ, ਇਹ ਖੇਤਰ ਮੈਂ ਯਗਮੇ ਅਰਪਣ ਕਰਦੇ ਆ ਜੀ, ਧੰਨਵਾਦ ਕੀਤਾ ਜਾਂਦਾ ਹੈ, ਤੁਹਾਨੂੰ ਸਾਰੇ ਮੁਲਕ ਨਾਲ ਘੁਲਣ ਦੀ ਕੋਈ ਲੋੜ ਨਹੀਂ, ਉਹ ਸਾਡਾ ਮੰਨਿਆ ਦੰਨਿਆ, ਉਹਨੂੰ ਇਕੱਲੇ ਨੂੰ ਮੁਸਲਮਾਨ ਬਣ ਲਓ, ਸਾਰੇ ਹਿੰਦੂ ਦੇ ਮਗਰ ਬਣ ਜਾਂਦੇ। ਇਹ ਬ੍ਰਾਹਮਣ
पत्रकार हम दिल्ली नू पाउंदे आ ते उहदे विच गल्लां सारियां लै के रंगे बादशाह नू दसदे आ देखा भला पर पापी लिख रहे आईया चल चैना रंग ये मनू गे सुनो हमारे मैना लिख रहे पापी दिल्ली दी तरफ जी दिल्ली दी तरफ जी कह के मुंह राम पारते हरफ जी पारते हरफ जी बोला बजाने राज ना हमारा हाउ राज ना हमारा एक साथ पीर हिंदुआ का पारा हिंदुआ का पारा एक तनी बड़ा तमक राजना तमक राजना जाऊगा तुम्हारे आखे लग राजना हाँ जी लग राजना नौमी बादशाही हिंद का सतारा हिंद का सतारा साडा एक पीर हिंदुआ का पारा हिंदुआ का पारा पहले उन मोमना बना ले बादशाह ओ बना ले बादशाह सदके ते कलमा बना ले बादशाह ओ बना ले बादशाह लगिया मनोर ओदे देख सारा ओदे देख सारा साडा एक पीर हिंदुआ दा पारा हिंदुआ दा पारा ओखदे मगर सारी हिंद राजना हाँ जी हिंद राजना जैसे तारियां दे विच इंद राजना हाँ जी इंद राजना सूरज दे रंग उस दा लगारा है उस दा लगारा एक साडा पीर हिंदुआ दा पारा है हिंदुआ दा पारा का तो मारी गई है नरेश दी गई है नरेश दी ऐवें बर्बादी करी जांदा देश दी करी जांदा देश दी जड़ जड़ उत्ते पावन दा सितारा है ओ पावन दा सितारा है साडा एक पीर हिंदुआ दा पारा है हिंदुआ दा पारा है की नहीं गल कोई नरपाल तां हाँ जी नरपाल दुनिया च पादता पजालता पादता पजालता ने लगा वजने नजारा है लगा वजने नजारा है एक साडा पीर हिंदुआ का पारा है हिंदुआ का पारा है इकबाल सिंह काल गेड़े मारदा काल गेड़े मारदा लिख पर संग कोई गुरुद्वार दा हाँ जी गुरुद्वार दा वीर चंदा कोई रोज दा नजारा है ओ नजारा है साडा एक पीर हिंदुआ दा पारा है हिंदुआ दा पारा है महाराज साडा कि हिंदुआ दा पीर है बेअंत माया जिया सू क्षेत्र में अर्पण करदे सी धन्नवाद कीता जांदा है पहला उन्हों मोमन बना ला बादशाह सद के ते कलमा पढ़ा ला बादशाह लग्या मगर उदे देश सारा है साडा एक पीर हिंदुआ दा पारा है तेग तनी बड़ा धरवग राजना जाऊगा तुम्हारे आखे लग राजना नौमी पातशाही हिंद का सतारा है साडा एक पीर हिंदुआ दा पारा है बुद्ध काटो मारी गई है नरेश दी ऐवें बर्बादी करी जांदा देश दी जगह जगह उत्ते पैम दा सतारा बच्चे बच्चियां जिहड़े रोंदे है ये क्यों देश नूं औखा करना है सोची नहीं गल कोई नरपालता है ऐवें दुनिया च पाता पजालता वो काजियां दा लग्या वजने नजारा है साडा एक पीर हिंदुआ दा पारा है ਉਹਨੂੰ ਵਾਲਾ ਇਕੱਲੇ ਨੂੰ ਮੁਸਲਮਾਨ ਕਰ ਲੋ ਅਸੀਂ ਸਾਰੇ ਬਣ ਜਾਵਾਂਗੇ ਇਹ ਪੱਤਰਕਾਰ ਲਿਖ ਕੇ ਬ੍ਰਾਹਮਣਾਂ ਨੇ ਔਰੰਗਜ਼ੇਬ ਬਾਦਸ਼ਾਹ ਉਸ ਕਚਹਿਰੀ ਦੇ ਹਰਦਾਰੇ ਨੂੰ ਫੜਾਤੀ ਅੱਗੇ ਜਾ ਕੇ ਮੁਸਲਮਾਨਾਂ ਦੀ ਕਚਹਿਰੀ ਲੱਗੀ ਹੈ ਬੜੇ ਕਾਜ਼ੀ ਕੁੱਲਿਆਂ ਦੇ ਚਮਕਾਰੇ ਮਾਰਦੇ ਹੈ ਫੌਜਾਂ ਖੜੀਆਂ ਦਿੱਲੀ ਦਰਬਾਰ ਲੱਗਿਆ ਹੋਇਆ ਹਲਕਾਰਾ ਚਲਿਆ ਗਿਆ ਹਲਕਾਰਾ ਜਿਹੜਾ ਹੁੰਦਾ ਜਸੂਸ ਉਹਨੂੰ ਮਾਰਨ ਦਾ ਹੱਕ ਨਹੀਂ ਉਹ ਚਿੱਠੀ ਰਸਾਇਣ ਹੁੰਦਾ ਜਦੋਂ ਰਾਮਾਇਣ ਦਾ ਤੇ ਰਾਵਣ ਦਾ ਯੁੱਧ ਹੁੰਦਾ ਭਗਵਾਨ ਸ਼੍ਰੀ ਰਾਮ ਚੰਦਰ ਜੀ ਦਾ ਉਹਨਾਂ ਦੇ ਜਸੂਸ ਨਸਾਚਰਾ ਕੇ ਉਹ ਸੈਨਾ ਚੈੱਕ ਕਰਨ ਵਾਸਤੇ ਆਏ ਰਾਵਣ ਨੇ ਭੇਜੇ ਵੀ ਜਾਓ ਸਮੁੰਦਰ ਦਾ ਪੁਲ ਬੰਨ ਕੇ 18,000 ਪਦਮ ਸੈਨਾ ਮੈਂ ਕਹਿੰਦਾ ਕਿ ਆ ਗਈ ਲੰਕਾ ਮੈਂ ਉਹ ਵੇਖ ਕੇ ਉਹ ਕਿੰਨੀ ਕੁ ਸੈਨਾ ਕੌਣ ਕੌਣ ਉਹਨਾਂ ਦੇ ਨਾਲ ਉਹ ਜਿਹੜੇ ਨਸਾਚਰ ਜੋ ਆਏ ਸੈਨਾ ਚੈੱਕ ਕਰਨ ਵਾਸਤੇ ਉਹਨਾਂ ਬਾਂਡਰਾਂ ਨੇ ਫੜ ਲਏ ਫੜ ਕੇ ਰਾਮ ਕੋਲ ਪੇਸ਼ ਕਰ ਦਿੱਤੇ ਸ਼੍ਰੀ ਰਾਮ ਚੰਦਰ ਜੀ ਦੇ ਉਹ ਵਾਲਾ ਵੀ ਇਹ ਲੈਂਦੇ ਅਗੇ ਜੀ ਇਹ ਨਸਾਚਰ ਫਿਰਦੇ ਸੀ ਸਾਡੀ ਸੈਨਾ ਮਹਿੰਦੇ ਸੀ ਉਹਨੂੰ ਜਾ ਕੇ ਦੱਸਣਗੇ ਵਾਲਾ ਨਹੀਂ ਇਹਨਾਂ ਦਾ ਹੱਕ ਹੈ ਬਾਦਸ਼ਾਹ ਇਹ ਰਾਵਣ ਦੇ ਜਸੂਸ ਹੈ ਤੇ ਜੇ ਤੁਸੀਂ ਜਾਓਗੇ ਤੁਹਾਨੂੰ ਵੀ ਨਹੀਂ ਰਾਵਣ ਫੜਦਾ ਤੁਸੀਂ ਜਾ ਕੇ ਜਸੂਸੀ ਕਰੋ ਉਹਨਾਂ ਦਾ ਪਤਾ ਲਿਓ ਹਲਕਾਰੇ ਨੂੰ ਫੜਨ ਦਾ ਹੁਕਮ ਨਹੀਂ ਹੈ ਇਹਨਾਂ ਨੂੰ ਛੋਟਿਆ ਜਿਹਾ ਭਗਵਾਨ ਨੇ ਨਸਾਚਰ ਛਡਾ ਤੇ ਉਹ ਹਲਕਾਰੇ ਨੇ ਜਾ ਕਹਿੰਦਾ ਮਾਰਾ ਮੈਂ ਹਿੰਦੂ ਹੈ ਇੱਕ ਮੈਂ ਔਰੰਗਜ਼ੇਬ ਬਾਦਸ਼ਾਹ ਵਾਸਤੇ ਪੱਤਰਕਾਰ ਲੈ ਕੇ ਆਇਆ ਹਾਂ ਕਸ਼ਮੀਰੀ ਪੰਡਤਾਂ ਦੀ ਉਹ ਬਾਦਸ਼ਾਹ ਕਹਿੰਦਾ ਲੈ ਫੜਾ ਉਹਨੇ ਤੁਹਾਨੂੰ ਜਦੋਂ ਪੱਤਰਕਾਰ ਵੇਖੀ ਉਹਨੇ ਕਿਹਾ ਵੀ ਸਾਡਾ ਇੱਕ ਪੀਰ ਹਿੰਦੂਆਂ ਦਾ ਪਾਰਾ ਬੇਅੰਤ ਮਾਤਾ ਮਾਇਆ ਅਰਪਣ ਕਰਦੀ ਹੈ ਖੇਤਰ ਮੈਂ ਅਤੀ ਧੰਨਵਾਦ ਕੀਤਾ ਜਾਂਦਾ ਹੈ ਮੁਸਲਮਾਨਾਂ ਦੀ ਬੜੀ
कचहरी लगी है, फौज खड़ी है, मुसलमान बैठे है, काजी बैठे है, बादशाह बैठा है। एक इन्हें दरबार के बीच एक कश्मीरी पंडिता की चिट्ठी पढ़ी दी है, देखा भला कैसे बनी। पापी को पकड़ा दिया जा दिल्ली दरबार, औरंगजेब ने पढ़ ली होली खुशी अपार। बादशाह ने पाती पढ़ के ओ जारी है, पंडितानी लिखी कहानी सारी है। ओ काजियां नू मस्तियां बहुत चढ़ियां, जालमां ने खुशियां मनाईयां वड़ियां। ओ मौलवी बहुत विच दरबार दे कुल्लियां दे बड़े चमकारे मार दे। परना परा कन वदन ते परना फड़ियां, जालमां ने खुशियां मनाईयां वड़ियां। नाच मसले दे अलकार वीर नौ लगे आए दिल्ली दरबार वीर नीचे फौजा खड़िया, जल माने खुशियां मनाया हरिया। काफर तमाम दोज की सुनाते हैं, दोज की सुनाते हैं, पर सभा विच बैठे मौलवी सुनाते हैं। बाबा हो रवी का बाबा पड़िया, जल माने खुशियां मनाया हरिया। जेड़ा हिंदुआ दे पीर नू ले आऊगा, खुशियां मनाया वड़िया। पलीता इथे आके मन जाऊगा, नहीं फिर सजा दे मार पाऊगा। तेरा हाथ आ जा कद दूंगा लड़िया, जल माने खुशियां मनाया वड़िया। चंगा शही की गया दिमाग दी, मुसलमान बड़े खुश हुए, विआह का सौखा ही ढंग पै गया, आपा सारे मुश्किल उलझदे हैं। ये चिट्ठी लिखा भी कोई एक हिंदुआ का पीर है साडा, उसनू कले नू मुसलमान करने करके सारे हिंदू मुसलमान होंगे है। काफ तमाम दोज की सुनाते हैं, वे सभा विच बैठे मौलवी सुनाते। मौलवी कहते ये लोग है काफ, कोई राम नू मनदा है, कोई कृष्ण नू मनदा है, कोई दुर्गा नू मनदा है, कोई दसवें पातशाह नू मनदा है, कोई नानक। इन्हां दी एक थां नेचा नहीं, असीं एक ही अल्लाह नू मनदे हैं। एक टाइम दीआं साडीआं नवाजां है, साडा ग्रंथ है कुरान। इस वास्ते बड़िया खुशियां हुई है, ये काफर जे असी मुसलमान कर लीए तो बिस्तर ले जाइए, पर नहीं हिंदुआ की जी गल मुसलमान के मिलने जी मुसलमान के हिंदुआ की नहीं आती। बादशाह कहता जिहड़ा हिंदुआ के पीर को लियाऊगा सैकड़ा इनाम का तुरत पाऊगा। भाई जिहड़ा वो हिंदुआ का पीर है, कोई जे कोई उस लिया सभा के मेरी च एक मैं 100 रुपया इनाम देऊ, आ गया जे कोले कढ लूंगा अड़िया जालमां ने खुशियां मनाईया। अबली का इतने आके मन जाऊगा, मेरा तहती ऐसा नहीं फिर मैं सजा दे दू। तो नाम बगया आगरे शहर के एक हसन दीन सैयद मुसलमाना के गुरु होंगे जोड़े सैयद होंगे। हाँ साडे जमाने वेले जो मुसलमाना का रौला पे उदू पहला वो आते सैयद, तो उधरले पासे उन्होंने बिस्तरे बिछाने, उन्होंने हुक्के पर पर देंगे, उन्होंने बड़े भोजन मुसलमान खाते, कि मुसलमान के गुरु सैयद। गौंडी पटवाई सारे शहर में खबर हुई, बादशाह ने सैकड़े का बतिया नाम जी नाम सी हसन दीन रहा आगरे के घरों से गरीब औखा मिलता तो आम सी, होर कई काम नहीं होता सी, वे को लकड़ा लिया भी तो रोजाना यो काम सी। हो जाए जे मेरे कि गुरुआ की वीर चंदा लै ला मैं आराम से अड़ीक सुबह शाम की। इस गल का पता आखिरी में वो हसनदीन बड़ा गरीब सी, सीधा मुसलमान का गुरु, तो गुरु भाई का नहीं गरीब हो जाते, कोई समा आ गया उन्होंने फुरना फुरिया भी जरा कि हिंदुआ का पीर है कि मैनू टक्कर जे, तो मैं मुसलमाना की सभा च लै जा मैं 100 रुपया नाम लै ला मेरी गरीबी निकल जे। ये फुरना फुर गया। इधरले पासे आनंदपुर साहब के सिखा का दीवान सजा, हजारा ही सिख बैठे है। गुरु तेग बहादुर जी इनान करके चौंकड़ी मार के सिखा उपदेश करते हैं। प्राणा का भाई ये उपदेश ही सुन लिया शब्द
की आके गया हो। गुरु तेग बहादुर जी सिखा उपदेश करते हैं, बैठे तो उसे हजार ही सी, पर जिले कसवटी के उत्ते लाए या तुरते तो उ ना गुरु तेग बहादुर जी शिक्षा दे सिखा देखा भला कहते आनंदपुर सिखी पंथ सजया खूब उठ करके नौमे गुरु करते हैं स्नान हो करके ते मजन नू दाता बैठ पड़े गुरबाणी सुन लो चित ला करके संगते दर्दा भरी कहानी उलझ जाना दिल्ली दे पाने हो जे वड़ा नरात्र मन ओदे बाणे नू तुरदा श्री गुरु तेग बहादुर सानू कह मंदा है मैं ता सीस दे मना जाके जो हिंद दुखारी है कुकी मेरे कोले आके तेनू चौला दियो ना सिखिए है चिट्टी चादर मन ओदे बाणे नू तुरदा श्री गुरु तेग बहादुर सानू करियो जी रहियो शूर वीर बलदानी विस करके मान लियो जेड़ी होवे चीज बगानी ए माया मिठी नू खारी समझो वांग न सादर मन ओदे बाणे नू तुरदा श्री गुरु तेग बहादुर पासे नू वटियो ना रखियो हिंद जान तो प्यारी रहो शेष नाग बनके जीने सीस पृथ्वी तारी ओ बन बन जो ना जेड़े फर फर खांदे दादर मन ओदे बाणे नू तुरदा श्री गुरु तेग बहादुर निराकार ज्योत भगवान है ये जग सब मिथ्या है सारे कहंदे वेद पुराण है इस दी मन याद नहीं रखदे पुरश बड़े जो सादर मन ओदे बाणे नू तुरदा श्री गुरु तेग बहादुर वास करके इंद्र ज्ञान सिखी सिर दे नाल लवायो जे रहे असूला दे भावे चन जीव बन जायो जे गिरगे सिखी तो तुरदा हो हट जू यादर मन ओदे बाणे नू तुरदा श्री गुरु तेग बहादुर गुरुआ ने करया सिखा नू उपदेश विच बैठा सारिया दे सुनदा कलमी तर दशमेश मगरों जगवार सिंगा करजू हिंद निदरी विच बातरो हिंद निदरी विच बातर मन ओदे बाणे नू तुरदा श्री गुरु तेग बहादुर करके ते मजे नू मजन नामा स्नान दा करके ते मजन नू दाता बैठ बड़े गुरबाणी सुन लो चितला करके संगते दर्दा भरी कहानी जाना कि दिल्ली दे पवा हो जे बड़ा नरादर मन ओदे बाणे नू तुरदा श्री गुरु तेग बहादुर सिखा नू कहंदा है मैं ता सीस दे मना जाके जो हिंद दुखियारी है कूकी मेरे को आ गए पर देखो क्यों ला दे ना ये है सिखी चिट्टी चादर मन ओदे बाणे नू तुरदा श्री गुरु तेग बहादुर भगती नू करियो जी रहियो शूर वीर बलदानी ओ बिस करके मान लियो जिहड़ी होवे चीज बगानी जिहड़ी पराई चीज आ वे ओही तरह समझियो ਐ ਨਾ ਵੀ ਮੁਸਲਮਾਨਾਂ ਦਾ ਰੌਲਾ ਪੈ ਗਿਆ ਤੇ ਜਿਮੀਦਾਰਾਂ ਨੇ ਉੱਠ ਕੇ ਖੱਟੀਆਂ ਪੱਗਾਂ ਬੰਨ ਕੇ ਤੇ ਮੁਸਲਮਾਨਾਂ ਦੇ ਭਾਂਡੇ ਚੱਕ ਲਏ ਇਹ ਨਹੀਂ ਹੈ ਐਸਾ ਉਦੇਸ਼ ਨਹੀਂ ਉਹਨਾਂ ਨੇ ਕਰਿਆ ਉਹ ਆਵਾ ਪਾਸੇ ਨੂੰ ਵਟਿਓ ਨਾ ਰੱਖੋ ਹਿੰਦ ਜਾਨ ਤੋਂ ਪਿਆਰੀ ਰਹੋ ਸ਼ੇਸ਼ ਨਾਗ ਬਣ ਕੇ ਜੀਨੇ ਸੀਸ ਪ੍ਰਿਥਵੀ ਧਾਰੀ ਉਹ ਪੰਨਕ ਬਣ ਗਏ ਉਹਨਾਂ ਜਿਹੜੇ ਫੜ ਫੜ ਖਾਂਦੇ ਦਾਦਰ ਪੰਨਕ ਨਾਮ ਵੀ ਸਰਪਦਾ ਵਾਲਾ ਉਹ ਜੇ ਸਰਪਦਾ ਜੇ ਡੱਡੂ ਫੜਕਾ ਵੀ ਖਾਂਦੇ ਐਸੀ ਸਿੱਖੀ ਜੈਸੇ ਸ਼ੇਸ਼ ਨਾਗ ਜੀ ਪ੍ਰਿਥਵੀ ਨੂੰ ਸਿਰ ਤੇ ਧਰੀ ਬੈਠੇ ਹੈ ਦੇਖੋ ਰਹੂਗਾ ਨਿਰਾਕਾਰ ਜੋਤ ਭਗਵਾਨ ਹੈ ਇਹ ਜਗ ਸਭ ਮਿੱਥਿਆ ਹੈ ਦੂਸਰੀ ਜਗ੍ਹਾ ਦੀ ਜਣਾਏ ਨਾ ਗੁਰੂ ਤੇਗ ਬਹਾਦਰ ਜੀ ਨੇ ਇੱਕ ਦਾ ਹੈਗਾ ਨਿਰਗੁਣਾ ਇੱਕ ਨਿਰਾਕਾਰ ਹੈ ਉਹ ਆਦਾ ਇਹਦਾ ਸਾਰਾ ਮਿੱਥਿਆ ਹੈ ਇੱਕ ਉਹ ਰਹੂਗਾ ਨਿਰਾਕਾਰ ਜੋਤ ਭਗਵਾਨ ਹੈ ਇਹ ਜਗ ਸਭਾ ਮਿੱਥਿਆ ਹੈ ਸਾਰੇ ਕਹਿੰਦੇ ਵੇਦ ਪੁਰਾਣ ਇਹਦੀ ਮਨਿਆਦ ਨਹੀਂ ਰੱਖਦੇ ਪੁਰਸ਼ ਬੜੇ ਜੋ ਸਾਦਰ ਸਾਦਰ ਮਾਨੇ ਸਿਆਣੇ ਇਹ ਤਾਂ ਨਾਸ ਨੂੰ ਪੰਜਾ ਸੰਸਾਰ ਵਿੱਚ ਨਾ ਜਿਓ ਉਹ ਜਿਸਦੇ ਨਾ ਅੱਖ ਹੈ ਨਾ ਮੂੰਹ ਹੈ ਅਕਾਲ ਪੁਰਖ ਹੈ ਨਾ ਉਹਦੇ ਮਗਰ ਲੱਗੇ ਕਾਲ ਪਾਏ ਵਿਸ਼ਨੂੰ ਬਖਸ਼ ਰੱਖੇ ਬ੍ਰਹਮਾ ਵੀ ਚਲਾ ਜਾਂਦਾ ਤੇ ਸਰਗੋ ਸਰੂਪ ਹੈ ਨਾ ਭਗਵਾਨ ਵਿਸ਼ਨੂੰ ਵੀ ਉਹ ਹੈ ਨਿਰਾਕਾਰ ਪ੍ਰਕਾਸ਼ ਜਗਾ ਨਾ ਗੰਗ ਇੰਦ ਕੋ ਸ਼ਵਾਰ ਧੰਗ ਧਾਰ ਕੋਈ ਅੰਗ ਪੰਗ ਕੋ ਆਹਾਰ ਹਾਰ ਮਾਰ ਮਾਰ ਹੋ ਤ੍ਰਸੂਲ ਡੋਰ ਧੁਰ ਧਾਰ ਰੁੰਡ ਮਾਰ ਆਪਰ ਤੰਗ ਇਤੀ ਪ੍ਰਭੂਤ ਵਾਰ ਹੋ ਸਥਾ ਪੇ ਮੈਂ ਸ਼ਿਵੰ ਕਰਤੰ ਉਹਦੇ ਨਾ ਅੱਖਾਂ ਹੈ ਨਾ ਮੂੰਹ ਹੈ ਨਾ ਹੱਥ ਹੈ ਉਹ ਇੱਕ ਪ੍ਰਕਾਸ਼ ਹੈ ਵਸ ਕਰਕੇ ਇੰਦਰੀਆਂ ਸਿੱਖੀ ਸਿਰ ਦੇ ਨਾਲ ਨਵਾਇਓ ਜੇ ਰਹੇ ਅਸੂਲਾਂ ਤੇ ਪਵਾਂ ਚਰਨ ਜੀਵ ਬਣ ਜਾਇਓ ਪਰ ਜੇ ਗਿਰ ਗਏ ਸਿੱਖੀ ਤੋਂ ਤੁਹਾਡਾ ਹੋਣੋ ਹਟ ਜੂ ਆਦਰ
ਮਨ ਉਹਦੇ ਪਾਣੀ ਨੂੰ ਤੁਰਦਾ ਸ੍ਰੀ ਗੁਰੂ ਤੇਗ ਬਹਾਦਰਾ ਐਸਾ ਤਾਂ ਗੁਰੂਆਂ ਨੇ ਕਰਿਆ ਸਿੱਖਾਂ ਨੂੰ ਉਪਦੇਸ਼ ਹੈ ਵਿੱਚ ਬੈਠਾ ਸਾਰਿਆਂ ਦੇ ਸੁਣਦਾ ਕੱਲ ਵੀ ਕਰ ਦਸ਼ਮੇਸ਼ ਹੈ ਮਗਰੋਂ ਅਕਬਾਲ ਸਿਆ ਗਰਜੂ ਹਿੰਦ ਨਿਗਰੀ ਵਿੱਚ ਬਹਾਦਰ ਮਨ ਉਹਦੇ ਪਾਣੀ ਨੂੰ ਤੁਰਦਾ ਸ੍ਰੀ ਗੁਰੂ ਤੇਗ ਬਹਾਦਰ ਸਾਰੇ ਸਿੱਖ ਬੈਠੇ ਹੈ ਇਹ ਬ੍ਰਹਮ ਦਾ ਗਿਆਨ ਹੋਈ ਜਾਂਦਾ ਹੈ ਜਦੋਂ ਉੱਠ ਕੇ ਤੁਰੇ ਭਾਈ ਸਾਡੇ ਨਾਲ ਵੀ ਕੋਈ ਜਾ ਸਕਦਾ ਕਿ ਅਕੇਲੀ ਜਾਈ ਫਿਰ ਪੰਜ ਖੜੇ ਹੋਏ ਉਹਨਾਂ ਸਿੱਖਾਂ ਦੇ ਐਸ਼ਾਂ ਦੇ ਨਾਂ ਦੱਸੇ ਜਾਂਦੇ ਕਿਹੜੇ ਕਿਹੜੇ ਆ ਕਿਸ ਤਰ੍ਹਾਂ ਗਏ ਆ ਬੈਠੇ ਤਾਂ ਸਾਰੇ ਪਰ ਗੁਰੂ ਜਿਸ ਨੂੰ ਚਾਂਦਰਾਂ ਦਿੰਦਾ ਨਾ ਜਾਂ ਤੇ ਮਰਦਾਨਿਆਂ ਉਹ ਕੁੱਕੜੀਆਂ ਖੜੀਆਂ ਅੰਬ ਖੜੇ ਆ ਕੁੱਕੜੀਆਂ ਕਾਲੀਆਂ ਜਾਂ ਤੋੜ ਲਿਆ ਉਹ ਆਦਾ ਜੀ ਤਾਂ ਕਾਲੀਆਂ ਕੁੱਕੜੀਆਂ ਉਹ ਆਦਾ ਖਾ ਕੇ ਦਾ ਵੇਖ ਲਾ ਖਾਦੀਆਂ ਤਾਂ ਅੰਬ ਬਣ ਗਏ ਇਹ ਕਾਮਨ ਗੁਰੂ ਦੀ ਬਾਤ ਆ ਹੁਣ ਉਹ ਕਸਵੱਟੀ ਦੇ ਉੱਤੇ ਲਾਏ ਆ ਹਜ਼ਾਰਾਂ ਸਿੱਖ ਬੈਠੇ ਜੇ ਪੰਜ ਸਿੰਘ ਉੱਠ ਕੇ ਗੁਰੂ ਤੇਗ ਬਹਾਦਰ ਜੀ ਨਾਲ ਤਿਆਰ ਹੁੰਦੇ ਦੇਖਾਂ ਭਲਾ ਅਰਦਾਸ ਗੁਰ ਸੋਦਕੇ ਹੋਏ ਗੁਰੂ ਤਿਆਰ ਸਰਗੁਣ ਸੁੰਦਰ ਮੂਰਤੀ ਲਈ ਦੇਨੇ ਤਾਰ ਉੱਠ ਕੇ ਤੇ ਪੰਜ ਸੇਵਕ ਪਕਾਰੇ ਸੀ ਰਹਿਮਤੇ ਸੀ ਨਾਲ ਜਾਨ ਤੋਂ ਪਿਆਰੇ ਸੀ ਰਹਿਮਦੇ ਸੀ ਨਾਲ ਜਾਨ ਤੋਂ ਪਿਆਰੇ ਸੀ ਸਾਨੂੰ ਰੰਗ ਨਾ ਹੋਇਆ ਬਵਾਏ ਰੰਗ ਮੈਂ ਪੰਜ ਸਿੰਘ ਚੱਲੇ ਗੁਰੂਆਂ ਦੇ ਸੰਗ ਮੈਂ ਉਹ ਪੰਜ ਸਿੰਘ ਚੱਲੇ ਗੁਰੂਆਂ ਦੇ ਸੰਗ ਮੈਂ ਦਿਆਲਾ ਕਰ ਦਿੱਤਾ ਉਦੋਂ ਮਤੀ ਦਾਸ ਸੀ ਉਹ ਦਿਆਲਾ ਕਰ ਦਿੱਤਾ ਉਦੋਂ ਮਤੀ ਦਾਸ ਸੀ ਹਰ ਵੇਲੇ ਰਹਿੰਦੇ ਗੁਰੂਆਂ ਦੇ ਪਾਸ ਸੀ ਉੱਠਾ ਦਿਨ ਸਿੱਖੀ ਦੀ ਮੰਗ ਮੈਂ ਪੰਜ ਸਿੰਘ ਚੱਲੇ ਗੁਰੂਆਂ ਦੇ ਸੰਗ ਮੈਂ ਉਹ ਪੰਜ ਸਿੰਘ ਚੱਲੇ ਗੁਰੂਆਂ ਦੇ ਸੰਗ ਮੈਂ ਪੰਜਵਾਂ ਉਹਨਾਂ ਦੇ ਨਾਲ ਸਿੰਘ ਜੈਤਾ ਸੀ ਪੰਜਵਾਂ ਉਹਨਾਂ ਦੇ ਨਾਲ ਸਿੰਘ ਜੈਤਾ ਸੀ ਹਰ ਵੇਲੇ ਸੇਵਾ ਚ ਮਗਨ ਰਹਿਤਾ ਸੀ ਤੁਹਾਡੇ ਬਿਨਾਂ ਸਵਾਮੀ ਹੋ ਜੂ ਤੰਗ ਮੈਂ ਤੁਹਾਡੇ ਬਿਨਾਂ ਸਵਾਮੀ ਫੇਰ ਹੋ ਜੂ ਤੰਗ ਮੈਂ ਪੰਜ ਸਿੰਘ ਚੱਲੇ ਗੁਰੂਆਂ ਦੇ ਸੰਗ ਮੈਂ ਉਹ ਪੰਜ ਸਿੰਘ ਚੱਲੇ ਗੁਰੂਆਂ ਦੇ ਸੰਗ ਮੈਂ ਉਹ ਮਤੀ ਦਾਸ ਕਹਿਣ ਲੱਗਿਆ ਗੁਰਦੇਵ ਨੂੰ ਮਤੀ ਦਾਸ ਕਹਿਣ ਲੱਗਿਆ ਗੁਰਦੇਵ ਨੂੰ ਮੈਂ ਸੀਸ ਭੇਟ ਕਰ ਦੂੰ ਰੰਗ ਜੇਬ ਨੂੰ ਕਟਾ ਦੂ ਫੇਰੇ ਅੰਗ ਅੰਗ ਮੈਂ ਪੰਜ ਸਿੰਘ ਚੱਲੇ ਗੁਰੂਆਂ ਦੇ ਸੰਗ ਮੈਂ ਉਹ ਪੰਜ ਸਿੰਘ ਚੱਲੇ ਗੁਰੂਆਂ ਦੇ ਸੰਗ ਮੈਂ ਤੇਰੇ ਨਾਲ ਜਾਲੂਆ ਪ੍ਰੀਤੀ ਮੇਰੀ ਹੈ ਤੇਰੇ ਨਾਲ ਜਾਲੂਆ ਪ੍ਰੀਤੀ ਮੇਰੀ ਹੈ ਦਿੱਲੀ ਵਿੱਚ ਹੋਮਣੀ ਸ਼ਹੀਦੀ ਤੇਰੀ ਹੈ ਦਿੱਲੀ ਵਿੱਚ ਹੋਮਣੀ ਸ਼ਹੀਦੀ ਤੇਰੀ ਹੈ ਉਦੇਸ਼ ਕੇ ਸਮਾਂ ਨੂੰ ਸਾੜੀ ਜੂ ਪਤੰਗ ਮੈਂ ਉਦੇਸ਼ ਕੇ ਸਮਾਂ ਨੂੰ ਸਾੜੀ ਜੂ ਪਤੰਗ ਮੈਂ ਪੰਜ ਸਿੰਘ ਚੱਲੇ ਗੁਰੂਆਂ ਦੇ ਸੰਗ ਮੈਂ ਉਹ ਪੰਜ ਸਿੰਘ ਚੱਲੇ ਗੁਰੂਆਂ ਦੇ ਸੰਗ ਮੈਂ ਕਹਿੰਦਾ ਦਿਆਲਾ ਮੈਂ ਪਛਾੜੀ ਆਉਣਾ ਨੀ ਕਹਿੰਦਾ ਦਿਆਲਾ ਮੈਂ ਪਛਾੜੀ ਆਉਣਾ ਨੀ ਦੇਵਗਾ ਸਰੀਰ ਸਾਨੂੰ ਕੱਟਣਾ ਨੀ ਤੇਰਾ ਤੀਰ ਛੁੱਟਿਆ ਨਾਨ ਸੰਗ ਮੈਂ ਪੰਜ ਸਿੰਘ ਚੱਲੇ ਗੁਰੂਆਂ ਦੇ ਸੰਗ ਮੈਂ ਉਹ ਪੰਜ ਸਿੰਘ ਚੱਲੇ ਗੁਰੂਆਂ ਦੇ ਸੰਗ ਮੈਂ ਕਿਹੜਾ ਫੇਰੇ ਆਣ ਕੇ ਕਰੂਗਾ ਰੋਕ ਨੂੰ ਕਿਹੜਾ ਫੇਰੇ ਆਣ ਕੇ ਕਰੂਗਾ ਰੋਕ ਨੂੰ ਤੁਹਾਡੇ ਨਾਲ ਚੱਲੂਗਾ ਮੈਂ ਕੁੱਠ ਲੋਕ ਨੂੰ ਜਾਊ ਪਾਵ ਸਾਗਰ ਤੋਂ ਬਾਹਰ ਨੰਗ ਮੈਂ ਉਜਾਊ ਪਾਵ ਸਾਗਰ ਤੋਂ ਬਾਹਰ ਨੰਗ ਮੈਂ ਉਹ ਪੰਜ ਸਿੰਘ ਚੱਲੇ ਗੁਰੂਆਂ ਦੇ ਸੰਗ ਮੈਂ ਉਹ ਪੰਜ ਸਿੰਘ ਚੱਲੇ ਗੁਰੂਆਂ ਦੇ ਸੰਗ ਮੈਂ ਅਕਬਾਲ ਸਿੰਘ ਸਿੰਘ ਆ ਗਏ ਆਗਰੇ ਜਿੱਥੇ ਫੇਰ ਰਹਿੰਦਾ ਸੱਯਦਾ ਨਪਾਗਰੇ ਕਰਨ ਰਸ ਪਾਰ ਸੰਗ ਮੈਂ ਪੰਜ ਸਿੰਘ ਚੱਲੇ ਗੁਰੂਆਂ ਦੇ ਸੰਗ ਮੈਂ ਉਹ ਪੰਜ ਸਿੰਘ ਚੱਲੇ ਗੁਰੂਆਂ ਦੇ ਸੰਗ ਮੈਂ ਦਿਆਲਾ ਕਰ ਦਿੱਤਾ ਉਦੋਂ ਮਤੀ ਦਾਸ ਸੀ ਹਰ ਵੇਲੇ ਰਹਿੰਦੇ ਗੁਰੂਆਂ ਦੇ ਉੱਛੜਿਆ ਇਹ ਦਿਲ ਸਿੱਖੀ ਦੀ ਅਮੰਗ ਮੈਂ ਉਹਨਾਂ ਨੂੰ ਇਹ ਚੀਜ਼ ਵਿਖਾਈ ਹੁੰਦੀ ਹੈ ਜਿਹੜਾ ਸਰੀਰ ਹੈ ਤਾਂ ਨਾਸ ਹੈ ਕਈ ਵਾਰੀ ਪੈਦਾ ਹੋਇਆ ਕਈ ਵਾਰੀ ਕਿਉਂ ਇਹ ਰੋਜ਼ਾ ਬਰਦਾ 84 ਦੇ ਚੱਕਰ ਮੈਂ ਜਦ ਤੱਕ ਇਸ ਮਜਲ ਮੈਂ ਨਹੀਂ ਨਾ ਆਉਂਦਾ ਉਹਨਾਂ ਚਿਰ ਨਹੀਂ ਨਿਕਲ ਮਤੀ ਦਾਸ ਕਹਿਣੇ ਲੱਗਿਆ ਗੁਰਦੇਵ ਨੂੰ ਮੈਂ ਸੀਸ ਭੇਟ ਕਰ ਦੂੰ ਔਰੰਗਜ਼ੇਬ ਨੂੰ ਜਾ ਕੇ ਤੇ ਕਟਾ ਦੂੰ ਫਿਰ ਅੰਗ ਅੰਗ ਮੈਂ ਮਹਾਰਾਜ ਤੁਹਾਡੀ ਮੂਰਤੀ ਸਾਡੇ ਕੋਲ ਰਹੇ ਮੈਂ ਜਾ ਕੇ ਆਪਦੇ ਅੰਗ ਅੰਗ ਕਟਾ ਦੂੰ ਦਿੱਲੀ ਵਿੱਚ ਹੋਮਣੀ ਸ਼ਹੀਦੀ ਤੇਰੀ ਹੈ ਗੁਰੂ ਕਾਮਲ ਖੜਦਾ ਅਕਬਾਲ ਸਿੰਘਾ ਸਿੰਘ ਆ ਗਏ ਆਗਰੇ ਜਿੱਥੇ ਫਿਰ ਰਹਿੰਦਾ ਸੱਯਦ ਨਭਾਗਰੇ ਭਰਦੇ ਕਰਨ ਰਸ ਪ੍ਰਸੰਗ ਮੈਂ ਪੰਜੇ ਸਿੰਘ ਚੱਲੇ ਗੁਰੂਆਂ ਦੇ ਸੰਗ ਮੈਂ ਪੰਜੇ ਨਾਲ ਹੈ ਹਸਨਦੀਨ ਦੇ ਪਿੰਡ ਉਹ ਆਗਰਾ ਜਿਹੜਾ ਉਹਦੇ ਘਰ ਚਲੇ ਗਿਆ ਆਪ ਹੀ ਅੰਤਰਜਾਮੀਆਂ ਵੀ ਆਪਾਂ ਦਾ ਦਰਬਾਰ ਨਹੀਂ ਜਾਣਾ ਹੀ ਹੈ ਉਹ ਗਰੀਬ ਹੈ ਉਹ 100 ਰੁਪਇਆ ਬਾਦਸ਼ਾਹ ਤੋਂ ਲੈ ਲੂ ਹਸਨਦੀਨ ਦੇ ਘਰੇ ਆ ਕੇ
जाने देखा पीताम्बर के कहने खट्टे उन्हें कभी हिंदुओं का पीर हमारे करे आ गया। कई जन्म जन्मांतरां ने जिहड़ियां भुखां सी मैला सी उन्हूं वेख के सज्जे दियां वी निकल गई दर्शन नानक नदरी नजर ने आलो तां इन्हां दा मूर्ति ऐसी हुंदी आ उहदे भुख रहिंदी कोई नहीं सज्जे दे करे आ के उहदे सज्जे नूं जिहड़ी भुख सी उह चली गई ते गुरु तेग बहादुर दे चरणां ते डिगदा ते उस ती करदा देखा भला कैसे जिसको कहते आगरा हसन दीन का दामा अंतर जामी सर्व के आए उसके तामा वो बताया दरूनिया पुजन वाले आ सैयद दे करे एक डेरा लाले आए मारे के मेरा नुजा बोलिया तीन जी चारना दे बिज प्यार सन दीन जी ओयो सेवे भुल गया गल्ला सारियां बैठ के दे खुशियां मनावे पारियां देख के शगन हो गया मशकीन जी चारना दे बिज प्यार सन दीन जी ओ लेंदा सी नाम ਇਹਨਾਂ ਨੂੰ ਫੜਾ ਕੇ ਤੇ ਪਾਵੇਂਗਾ ਕਸ਼ਟ ਬੋਝ ਕਾਵੇਂ ਜਾ ਕੇ ਤੇ ਉਮਰ ਸਾਰਾ ਨਾ ਗਿਰ ਤੇਰਾ ਰੱਤ ਪੀਣ ਜੀ ਚਰਨਾਂ ਤੇ ਡਿੱਗ ਪਿਆ ਸਨ ਦੀਨ ਜੀ ਉਹ ਕਰਕੇ ਦਰਾਰ ਮਿਟ ਗਈ ਆ ਭੁੱਖ ਜੀ ਉਸੇ ਵੇਲੇ ਹੋ ਗਏ ਪਰਮ ਸੁੱਖ ਜੀ ਭਗਤੀ ਦੇ ਵਿੱਚ ਹੋ ਗਿਆ ਲੀਨ ਜੀ ਚਰਨਾਂ ਤੇ ਡਿੱਗ ਪਿਆ ਸਨ ਦੀਨ ਜੀ ਉਹ ਲੱਗਿਆ ਕਰਨ ਸੀ ਤੂੰ ਕੈਸੇ ਪਾਪ ਨੂੰ ਦਿੰਦਾ ਫਟਕਾਰੀਆਂ ਸੈਦ ਆਪ ਨੂੰ ਦਿਨ ਬਣ ਜਾ ਤਮੀਨ ਜੀ ਚਰਨਾਂ ਤੇ ਡਿੱਗ ਪਿਆ ਸਨ ਦੀਨ ਜੀ ਉਹ ਵੀਰ ਚੰਦਾ ਸਾਧੂ ਕਲੂ ਮੈਂ ਉਤਾਰ ਗਏ ਜਪ ਰਹੀ ਜੀ ਨੂੰ ਸਾਰੀ ਸੰਸਾਰ ਹੈ ਰਗਵਾਰ ਸਿੰਘ ਮੰਨਦੇ ਨੇ ਲੋਕ ਤੀਨ ਜੀ ਚਰਨਾਂ ਤੇ ਡਿੱਗ ਪਿਆ ਸਨ ਦੀਨ ਜੀ ਮਾਰ ਕੇ ਨਿਗਾਹ ਨੂੰ ਜਦੋਂ ਲਿਆ ਚੀਨ ਜੀ ਚੀਨ ਦਾ ਕਰੀਏ ਤਾਂ ਬੰਗ ਦੀ ਬੋਲੀ ਹੈ ਦੇਖਣ ਨੂੰ ਕਹਿੰਦੇ ਨੇ ਕਵੀ ਨੂੰ ਬਹੁਤ ਬਹੁਤ ਚੀਜ਼ਾਂ ਪਾਲੀਆਂ ਪੈਂਦੀਆਂ ਕਾਪੀਆਂ ਵਾਸਤੇ ਉਹ ਆਦਾ ਮਾਰ ਕੇ ਨਿਗਾਹ ਨੂੰ ਜਦੋਂ ਲਿਆ ਚੀਨ ਜੀ ਦੇਖ ਲਿਆ ਚਰਨਾਂ ਤੇ ਡਿੱਗ ਪਿਆ ਹਸਨਦੀਨ ਜੀ ਆਦਾ ਲੈਂਦਾ ਸੀ ਰਾਮ ਇਹਨਾਂ ਨੂੰ ਫੜਾ ਕੇ ਤੇ ਪਾਵੇਗਾ ਕਸ਼ਟ ਦੋਜ ਕਾਵੇਂ ਜਾਵੇ ਤੇ ਮੁਨਕਰ ਨਕੀਰ ਤੇਰਾ ਰੱਤ ਪੀਣ ਜੀ ਮੁਨਕਰ ਨਕੀਰ ਦਾ ਕੀ ਅਰਥ ਹੈ ਮੁਨਕਰ ਨਕੀਰ ਮੁਸਲਮਾਨ ਕਹਿੰਦੇ ਜਮਦੂਤਾਂ ਨੂੰ ਮੁਨਕਰ ਨਕੀਰ ਤੇਰਾ ਰੱਤ ਪੀਣ ਜੀ ਚਰਨਾਂ ਤੇ ਡਿੱਗ ਪਿਆ ਹਸਨਦੀਨ ਜੀ ਕੈਸਾ ਭਜਨੀ ਰੱਬ ਦਾ ਪਿਆਰਾ ਹੈ ਉਹ ਜਨਮ ਸਫਲ ਹੋ ਗਿਆ ਹਮਾਰਾ ਕਸ਼ਟ ਦਿਖਾ ਕੇ ਦੁੱਖ ਲਏ ਹੈ ਸ਼ੀਨ ਜੀ ਚਰਨਾਂ ਤੇ ਡਿੱਗ ਪਿਆ ਉਹ ਸਤੀਆਂ ਕਰਨ ਲੱਗਿਆ ਕਹਿੰਦਾ ਮਹਾਰਾਜ ਮੈਨੂੰ ਸੂਤਾ ਪੁਰਨਾ ਪੁਰ ਗਿਆ ਮੇਰੀਆਂ ਕਈ ਜਨਮਾਂ ਦੀਆਂ ਮੈਲਾਂ ਨਿਕਲ ਗਈਆਂ ਤੁਸੀਂ ਮਹਾਰਾਜ ਮੇਰੇ ਘਰ 'ਚ ਰਹੋ ਉਹ ਆਦੇ ਨਹੀਂ ਹਸਨਦੀਨ ਸਾਨੂੰ ਪਤਾ ਹੈ ਅਸੀਂ ਤਾਂ ਆਪ ਵੀ ਜਾਣਾ ਹੈ ਹਸਨਦੀਨ ਨੂੰ ਕਹਿੰਦੇ ਗੁਰਦੇਵ ਬੈਠੇ ਆਸਾਂ ਤੇਰੀਆਂ ਪੂਰੀਆਂ ਕਰਨ ਆਏ ਸੈਯਦ ਕਹਿੰਦੇ ਤੁਸਾਂ ਕੋ ਲੋਕ ਸਾਰੇ ਅਸੀਂ ਫੜਨ ਤੁਮਾਰੇ ਕੀ ਕਰਨ ਆਏ ਤੂੰ ਮੁਸਲਮਾਨਾਂ ਦਾ ਗੁਰੂ ਹੈ ਸੈਯਦ ਹੈ ਅਸੀਂ ਵੀ ਤੇਰੇ ਚਰਨੀਆਂ ਖਲਾਉਣੇ ਹੈ ਅਸੀਂ ਫੜਨ ਤੁਮਾਰੇ ਜੀ ਚਰਨ ਆਏ ਸਾਨੂੰ ਲੈ ਜਾ ਤੂੰ ਦਿੱਲੀ ਦਰਬਾਰ ਅੰਦਰ ਅਸੀਂ ਤੱਕ ਕੇ ਤੁਸਾਂ ਦੀ ਸ਼ਰਨ ਆਏ ਸਾਨੂੰ ਦਿੱਲੀ ਦਰਬਾਰ ਯਾਰ ਭਾਲਣਾ ਪਊਗਾ ਸਾਨੂੰ ਹੋਰ ਕੋਈ ਲਿਜਾਣਾ ਪਊਗਾ ਜੇ ਤੂੰ ਜਾਵਣੇ ਨਾਲੇ ਇਨਾਮ ਲਿਆਵੇ ਜਿਹੜੀ ਸਿੱਖੀ ਪ੍ਰਚੰਡ ਹੈ ਜ਼ਾਲਮਾਂ ਦੀ ਅਸੀਂ ਉਸ ਦੇ ਵਿੱਚ ਹਾਂ ਜਰਨ ਆਏ ਜਿਹੜੀ ਅਗਨੀ ਪ੍ਰਚੰਡ ਹੈ ਨਾ ਮੁਸਲਮਾਨਾਂ ਦੀ ਜ਼ੁਲਮ ਦੀ ਅਸੀਂ ਉਹਦੇ ਵਿੱਚ ਮੱਚਣ ਵਾਸਤੇ ਆਏ ਹਾਂ ਗਾਨੇ ਵਧੇ ਆ ਸਾਡੇ ਵੀਰ ਚੰਦਾ ਵਿੱਚ ਦਿੱਲੀ ਦੇ ਮੌਤ ਨੂੰ ਵਰਨ ਆਏ ਸਾਡੇ ਆ ਗਾਨੇ ਵਧੇ ਆ ਤਾਂ ਮੌਤ ਨੂੰ ਵਿਆਹਣ ਵਾਸਤੇ ਆਏ ਹਾਂ ਤੂੰ ਸਾਡੇ ਨਾਲ ਚੱਲ ਕਹਿੰਦਾ ਜੀ ਮੈਨੂੰ ਪਾਪ ਆਊ ਮੈਂ ਦੋਜ ਕਾਵੇਂ ਜਾਊ ਮੈਂ ਇਸੀ ਮੂਰਤੀ ਨੂੰ ਆਪਦੇ ਆਪ ਰੰਗ ਦੇ ਬਾਦਸ਼ਾਹ ਨੂੰ ਖਾਵਾਂ ਪਰ ਨਹੀਂ ਜੇ ਦੋਜ ਕਾ ਭੈ ਤੁਮ ਆਤਾ ਜੰਤ ਲੋਕ ਮੈਂ ਰਹੇਗਾ ਜਾਤਾ ਜੇ ਤੈਨੂੰ ਦੋਜ ਦਾ ਭੈ ਚਾਹ ਅਵਸ ਪ੍ਰਗਟ ਚਲੇ ਜਾਂਦੇ ਸਾਨੂੰ ਰਸਤਾ ਦਾ ਸਾਨੂੰ ਦਿੱਲੀ ਦਰਬਾਰ ਚ ਜਾਣਾ ਹੁਣ ਹਸਨਦੀਨ ਨੂੰ ਗਿਆਨ ਦੇ ਕੇ ਗੁਰੂ ਤੇਗ ਬਹਾਦਰ ਜੀ ਦਿੱਲੀ ਦਰਬਾਰ ਨੇ ਲਿਜਾਂਦੇ ਆ ਦਿੱਲੀ ਦੇ ਜੋ ਨੇੜੇ ਆਏ ਉਹ ਸਿੱਖਾਂ ਨੂੰ ਕਹਿੰਦੇ ਭਾਈ ਉਸੇ ਦਾ ਜਿਹੜਾ ਜਾ ਰਿਹਾ ਉਹਦੀ ਤਾਂ ਕੁਰਬਾਨੀ ਹੋਊ ਹੁਣ ਮੇਰੇ ਨਾਲ ਉਹ ਚੱਲੋ ਜਿਹੜੇ ਇਸ ਮਜ਼ਲ ਤੇ ਚੜਨਗੇ ਦੂਜੇ ਜਿਹੜੇ ਤਿੰਨ ਸਿੰਘ ਹੈ ਉਹਨਾਂ ਨੂੰ ਗੁਰੂ ਤੇਗ ਬਹਾਦਰ ਜੀ ਮੋੜਦੇ ਆ ਤੇ ਦਿਆਲੇ ਨੂੰ ਤੇ ਮਤੀ ਦਾਸ ਨੂੰ ਨਾਲ ਲਿਜਾਂਦੇ ਆ ਉੱਥੋਂ ਸਿੱਖਾਂ ਦੇ ਵਿਛੋੜੇ ਪੈਂਦੇ ਆ ਤੇ ਦਿੱਲੀ ਦੇ ਦਰਬਾਰ 'ਚ ਜਾਂਦੇ ਆ ਦੇਖਾ ਭਲਾ ਕਹਿ ਹਜ਼ਰਾਂ ਦੀਨ ਕੋ ਤੁਰਿਆ
ਦੇਕਰ ਬੜੇ ਗਿਆਨਾ ਫਸਲਾਂ ਬੁਰੀ ਕੋ ਜਾਵਦੇ ਸੁਣੋ ਅਗਾਂ ਦਾ ਬਿਆਨ ਉਹ ਜਲਾ ਗਿਰ ਦਿੱਤਾ ਉਦੋ ਗੁਰੂਆਂ ਨੇ ਮੋੜੇ ਤੁਹਾਡੇ ਤਾਂ ਨਾਲੋਂ ਸਾਡੇ ਪਹਿਣੇ ਵਿਛੋੜੇ ਅਸੀਂ ਤਨ ਛੱਡਣੇ ਜਾ ਕੇ ਰਹਿੰਦੇ ਦਿਨ ਥੋੜੇ ਰੱਖਿਓ ਛਪਾ ਕੇ ਸਿੱਖੋ ਸਿੱਖੀ ਦੇ ਭੇਸ ਨੂੰ ਲੈ ਜੋ ਸਿਰ ਮੇਰਾ ਜਾ ਕੇ ਦੇ ਦਿਓ ਦਸ਼ਮੇਸ਼ ਨੂੰ ਲੈ ਜੋ ਸਿਰ ਮੇਰਾ ਜਾ ਕੇ ਮੰਨ ਲਿਆ ਹੈ ਬਚਨ ਗੁਰਾਂ ਦਾ ਉਹ ਤਿੰਨੇ ਸਿੰਘ ਰੋਂਦੇ ਆ ਹੰਝੂਆਂ ਦੇ ਹਾਰ ਮੈਣਾ ਚੋਂ ਬਹਿਕੇ ਪਾ ਰੋਂਦੇ ਆ ਤੁਰਦੇ ਆ ਗੁਰੂ ਆਪੋ ਦਿੱਲੀ ਦਾ ਰੋਂਦੇ ਆ ਕਹਿੰਦੇ ਹੁਣ ਸਿੱਖੋ ਮੇਲੇ ਹੋਣੇ ਨੀ ਬੇਲੀ ਦੇ ਆ ਹਸਨ ਦੀ ਸੈਯਦ ਲੈ ਕੇ ਆ ਗਿਆ ਵਿੱਚ ਬੇਲੀ ਦੇ ਓਏ ਹਸਨ ਦੀ ਸੈਯਦ ਲੈ ਕੇ ਆਉਂਦਾ ਚਾਲਾ ਤੇ ਮਤੀ ਦਾਸ ਜੀ ਗੁਰੂਆਂ ਦੇ ਨਾਲ ਹੈ ਜਾਣੀ ਸਰੋਵਰੀ ਤੋਂ ਆਏ ਮਰਾਲ ਹੈ ਸੂਰਜ ਸਮ ਦਮ ਕਰ ਦਿੰਦੇ ਤਿੰਨਾਂ ਦੇ ਪਾਲ ਹੈ ਮਰਨੇ ਦਾ ਸਿੰਘ ਪਿਆਰੇ ਪਹਿਨਾ ਫਿਰ ਖਾਂਦੇ ਹੈ ਪੜਦੇ ਗੁਰਬਾਣੀ ਦੋਵੇਂ ਖੁਸ਼ੀਆਂ ਵਿੱਚ ਜਾਂਦੇ ਹੈ ਉਹ ਪੜਦੇ ਗੁਰਬਾਣੀ ਦੋਵੇਂ ਬਹੁਤੇ ਭਾਂਡ ਕੇ ਲੀੜੇ ਉਹ ਸਿੱਖ ਲਿਖਵਾਉਂਦੇ ਹੈ ਕਰਕੇ ਤੇ ਬਦਲੇ ਵਾਲੀ ਭਗਤੀ ਵਖਾਉਂਦੇ ਹੈ ਸਿੱਖੀ ਦੇ ਮਾਰਗ ਸਿੱਖੋ ਔਖੇ ਤੇ ਆਉਂਦੇ ਹੈ ਜਾਨ ਤਾਂ ਰੱਖਣੀ ਪੈਂਦੀ ਉਪਰੋਂ ਹਾਂ ਤੇਲੀ ਦੇ ਹਸਨ ਦੀ ਨਸਈਅਤ ਲੈ ਕੇ ਆ ਗਿਆ ਵਿੱਚ ਡੇਲੀ ਦੇ ਓਏ ਹਸਨ ਦੀ ਨਸਈਅਤ ਲੈ ਕੇ ਤਾਂ ਨੰਗੇ ਜਾਂਦੇ ਵਿੱਚ ਦੀ ਬਾਜ਼ਾਰ ਦੇ ਕਰ ਲੈ ਜੋ ਦਰਸ਼ਨ ਆ ਕੇ ਤਪਦੇ ਦਿਲ ਠਾਰ ਦੇ ਜਾ ਕੇ ਵਿੱਚ ਹਾਜ਼ਰ ਕਰਤੇ ਤਿੰਨੇ ਦਰਬਾਰ ਦੇ ਅੱਗੇ ਔਰੰਗਜ਼ੇਬ ਦੀ ਲੱਗੀ ਕਚਹਿਰੀ ਹੈ ਖੁਸ਼ੀਆਂ ਵਿੱਚ ਹੋਵੇ ਕਾਜੀ ਦੇਖ ਕੇ ਵੈਰੀ ਹੈ ਉਹ ਖੁਸ਼ੀਆਂ ਵਿੱਚ ਹੋਵੇ ਕਾਜੀ ਉੱਠਦੇ ਔਰੰਗਜ਼ੇਬ ਨੇ ਅਬਦ ਮਨਾਇਆ ਹੈ ਤਿੰਨਾਂ ਨੂੰ ਆਸਣ ਦੇ ਕੇ ਉਪਰਾ ਬਹਾਇਆ ਹੈ ਗੁਰੂਆਂ ਦਾ ਰੂਪ ਸਵਾ ਦੇ ਅੰਤਰ ਕਪਛਾਇਆ ਹੈ ਦਿਸਦੇ ਨੇ ਸੀਰ ਸਿੰਘਾਂ ਦੇ ਚੰਨਾਂ ਦੀ ਗੇਲੀ ਦੇ ਹਸਨ ਦੀ ਨਸਾਇਤ ਲੈ ਕੇ ਆ ਗਿਆ ਵਿੱਚ ਡੇਲੀ ਦੇ ਓਏ ਹਸਨ ਦੀ ਨਸਾਇਤ ਲੈ ਕੇ ਪਹਿਲੇ ਪਿਤਾਂਬਰ ਚੋੜੇ ਓਏ ਚਰਨਾਂ ਤੇ ਲਮਕ ਰਹੇ ਸੋਰਨ ਦੇ ਪਰਬਤ ਵਾਂਗੂ ਬੈਠੇ ਹੈ ਚਮਕ ਰਹੇ ਜਾਣੀ ਮੇਰੇ ਅੰਕ ਚੜ ਗਿਆ ਤੇਰੇ ਹੈ ਦਮਕ ਰਹੇ ਮੋਮਨਾ ਵਿੱਚ ਬੈਠੇ ਸੋਭਾ ਨੂੰ ਪਾਉਂਦੇ ਹੈ ਹੋ ਗਿਆ ਆ ਚੰਬ ਸ਼ਹਿਰ ਨੂੰ ਦੇਖਣ ਨੂੰ ਆਉਂਦੇ ਹੈ ਉਹ ਹੋ ਗਿਆ ਆ ਚੰਬ ਸ਼ਹਿਰ ਨੂੰ ਤੇ ਦਿੱਲੀ ਇਕੱਠੀ ਹੋ ਗਈ ਫਿਰ ਸਾਰੀ ਹੈ ਆ ਕੇ ਤੇ ਦਰਸ਼ਨ ਕਰਦੀ ਨਰਤੇ ਫਿਰ ਨਾਰੀ ਹੈ ਐਸੇ ਤਾਂ ਸਵਾਦ ਸਿਆਉਂਦੀ ਜੈਸੇ ਬਲਵਾਰੀ ਹੈ ਦਿਸਦੇ ਨੇ ਬੂਟੇ ਤਿੰਨੇ ਜਾਣੀ ਚਾ ਮੇਲੀ ਦੇ ਹਸਨ ਦੀ ਨਸਾਇਤ ਲੈ ਕੇ ਆ ਗਿਆ ਵਿੱਚ ਦੇਰੀ ਦੇ ਹਸਨ ਦੀ ਨਸਾਇਤ ਲੈ ਕੇ